माफी तेन माफी थोड़ी क्या तेन मंगन लागे ना लगी परछावा ना पाई साडा बंदा ना डरा दी बड़ी ओने होकिया जिंदगी कट्टी ओने बड़े साल कट्टे तेरे कोल मेरी गल सुन हूं इत्थे बैठ जा देख गुस्सा नहीं है मेरी गल दा देखो सरपंच साहब कित्थे गए ओह परिवार आ जी पिछे हुण अगे तुसीं पहलां दो परिवार गल कर लो ओह वीर आ जिहनां कोल रख्या जिहड़े विचाले बैठे आ जी वीर वैसे एक चीज शर्म बड़ी गल अपने लिए बहुत ज्यादा ठीक है जे एदी किसी तुहाडे घर दे किसी बंदे नाल होर कोई करे एग्जाम्पल मानते हैं जे आपां बंदा किसे कोई भी बंदा फड़ के लैके जांदे काम वास्ते मार कुट के ट्रालियां नाल बन्निया जांदा इह तां भइयां दा मुंडा नहीं है जे भइयां दा मुंडा भी होवे तां तुसीं उहनां नाल भी इदां करो इक मंजे जोगा भी नहीं सीगा ओ वीर केड़ी दुनिया चो आया आ केड़े मंगल शर्म माड़ी मोटी चाहीदी माड़ी मोटी शर्म शर्म नाम दी कोई चीज बंदे दे अंदर हुंदी ना रोटी नहीं दिंदा रिहा टांके ओए पई आ जिहदा जानवर सूए ने लाया होया ओहदा चंगे घर दे मुंडे आ चुप नहीं रोटी भी नहीं सुनी तू केड़ी दुनिया का बंदा है मैनू ए दस एक बारी मेरा दिल करता जिदा तू ए सलूक किया ना मैं अपनी इंसात नहीं भूल ए तो बुरा सलूक मैं तेरे नाल करा तेरा जुलूस कड्डा ए बह के मैं तू रब का बंदा है के नहीं है जे ते को मजदूर काम करता तू रोटी देगा ओ एनर्जी होगी ता ही तेरा अगे काम करूगा भुखे ढिड तू ओ काम करवा भुख रब का तरस खा लैंदा वे मैनू नहीं लगता तू रब का तू रब नू जान ही नहीं देनी लगता देख दे अगे पिछे किन्ना टब्बर आ हले तो तू बच गया या दो गड्डिया आनिया सी भर के एक दिन डिले हो गया या हले तो असी आए हैं दूसरे नहीं आए तो फिर देख तेरा जलूस कितना निकलता तू की सोचता तेरी सोरी ना यह सारा काम खत्म हो जूगा सोरी ना काम दा एंड करन लगा तू कितों फड़ के लेके आया सी वीरे तू इन्ने सड़क तो फड़या केड़ी सड़क तो फड़या सी उधर का तो या फिरदा परे केड़ी जगह जी केड़े शहर शहर अमृतसर तो परे बकवास करन लगा पिया बकवास कौन करन लगा फिर देखो गुरु आपा गुरु नू मनन वाले हैं आपा गुरु घर नू गुरु नू मानते हैं ठीक है बड़ जांदा सच्चाई ए आ
फेसबुक तो इंस्टाग्राम चुके सानू वीडियो पाउंदे सी तुहाडे पिंड दी वीडियो असीं वीडियो दे विच सी नाम कलंक नाश करदी है इहने पिंड दा नाम नाश कर दित्ता नाम करानी नहीं तुरना चाहिदा है तुहानू बोलो बेनती है जी बेनती चलो वीर पता की गल हुंदी है बंदा रखिया पर बंदे ते यार इन्नी मैं ता पैन मरी है कहने की गलती है ना हड़ी मन दे हां पर इन्ना की हां जे एक गलती कीती है सजा भी मिल गई सजा देनी फा दे दो उनू और की कर सकदे हैं जे तो फा रसी ला देना मैं ता कहनी दे दो नहीं तुही दे दो अही क्या दे मैं मैं दे नु दे आ रिया जे मेरे कुरमा होवे मैं ता दे देवा मैं यार एक मिनट बैठो मेरे मैं कल की मैं ता आज दे देवा मैं इना सबर कर मैं चार दिन पता नहीं कितना गड्डे पैणा अपने ते उना ही फर्क की रह गया जे मैं स्टेप नहीं ना चुक ए अगल चीजा चलदी रहनीया किसे नु आवाज चकनी पैनी है तुसी मेरे एक मिनट मैं दसदा है फरोड साहब अपने जीजे नू आके फड़िया समझ गए कि नहीं तू तड़फदा ता तां कहा मैं रस्सी लिआउणा मैं तां पहली काम उत्थे कर दिंदा ओहदे ऐ नहीं करना चाहिदा पुत्त तू जवाक आ बहुत कुछ करना आंदा वा तू समझ मेरी इहनां दा विछोड़ा 12 साल बाद मिलिया ठीक है कि नहीं इहनां दा गुस्सा जायज आ तेरा गुस्सा नहीं जायज हैगा समझ ला तू तड़पना जायज आ मैं तो कहंदा जायज आ तू ना तड़प इस लेजना ना बोलो जैसे लेजना तू इथे आए सी टप के हैना पुत्तर लेजा शांत रखो बेटा आराम नाल बैठ तू हद तक पंचायतां भी कदे हद तक मजबूर हुंदियां ने असीं की करिए जदों असीं खड़दे आ तां साडे नाल खड़ गयो इन्होंने साडा विरोध नहीं कीता इन्होंने साडा उत्ते साथ दित्ता भी तुसीं सही हो सानू ओह चीज खुशी होई किते किते तां भैणे अद्दा हुंदा भी साडे पंचायत भी उल्ट हो जांदी आ भी यार तुसीं गलत हो इदा इदा करके हुण असीं कराई इक ते परचा कराई आ गज्जू माजरे पिंड जेल च बैठे ने कि इन्हां ते भी करा सकदे ते पर पैणे जदों रब वर्गी पंचायत हुंदी आ ना असीं पंचायत तों पर कुछ नहीं मानदे चाहे ओह गलत आ जां सही आ पर ओह रब वर्गी हुंदी आ क्योंकि नगर खेड़े दा जिहड़ा फैसला ओह टल्ले हुंदा ठीक आ इन्नी तशद्दुद दे ते होई हुणे बंदे कित्थों फड़ के लै अमृतसर जिले च बहुत बंदे ने इदां दे जिहड़े बेचारे वीर तड़फ रहे ने हैना तुहाडा तां गुस्सा 100% जायज़ आ जी पर काफी बंदे पंचायतां नूं गलत कहंदे ने वी तुसी क्यों साडे घर दा मोहदकार सी साडे घर दे सारे काम करदा सी इह जिन्ना कि इन्हां ने ओहनूं मेंटली अपसेट कीता टॉर्चर करके इह इन्हां दी वजह करके इहदे आ हालात होए आ जिद्दां दी कंडीशन च पाणी लै के आए वीडियो सारे वीरां ने देखी है देखो वीडियो दा मतलब इह हैगा आ बंदे ना हो की रिहा आ देखो गल है की बंदा जे रखदे आ आपां काम रखदे आ तां बंदे नूं बंदिआं वांगू रखो इहदा हत्थ ना सिर ते मेरी मां वर्गा मैनूं सीगा कि मां मर गई ओहनूं लै नहीं ਸਾਡੀ ਇੱਕ ਵਾਚਿਆ ਮੈਨੂੰ ਲੱਭ ਗਿਆ ਮੇਰੀ ਮਾਂ ਦਾ ਰੁਤਬਾ ਕਿ ਮੇਰੇ ਬੱਚਿਆਂ ਦੇ ਵਿਆਹਾਂ ਦੇ ਦਿਨਾਂ ਸੋਦਾ ਤੇ ਇਹ ਆਸ਼ੀਰਵਾਦ ਦਊਗਾ ਇਹ ਮੇਰੇ ਲਈ ਇਹ ਬਹੁਤ ਖੁਸ਼ ਆ ਮੇਰੀ ਮਾਂ ਇਹਦੇ ਬਾਰੇ ਗੱਲਾਂ ਕਰਦੀ ਇਹਦੇ ਇਹ ਹਾਲਾਤ ਨਹੀਂ ਸੀ ਤੁਸੀਂ ਫੋਟੋਆਂ ਦੇਖੋ ਪਰਿਵਾਰ ਦੀਆਂ ਦੇਖੋ ਪਰਿਵਾਰ ਦੇ ਵਿੱਚ ਕਿੱਦਾਂ ਰਹਿੰਦਾ ਮੇਰੇ ਵਿਆਹ ਤੇ ਇਹਦੇ ਕੀ ਹਾਲਾਤ ਸੀਗੇ ਇਹ ਇਹਨਾਂ ਨੇ ਉਸ ਬੰਦੇ ਨੂੰ ਕੀਤਾ ਆ ਇੱਕ ਵਾਰੀ ਦਿਖਾ ਵੀ ਦਿਓ ਬੱਚਾ ਨਹੀਂ ਇਹਨਾਂ ਨੂੰ ਦਿਖਾਣੇ ਆ ਉਹ ਚ ਫੋਨ ਚੋਂ ਵੀ ਕੱਢ ਆ ਖੋਲ ਕਪੜਿਆਂ
मेरे घर ते एदा राज हुंदा सी चाह पानी इन्हें चाह आपे बनाउंदा आपणा मम्मी ने थोड़ा लेट उठना था दुध इन्हें आप लैना दुकान ते उन्हें ए नहीं कहना भी पैसे लेके आवो भी उन्हें ने दस देना तुहाडा मुंडा लेके गया सी गाड़ी चल गया बारह तेरह साल हो गए 2013 दे गया है रिपोर्ट पढ़ लो कटवा के लेके आए आ थाने दी मोहर लगी आना ने किडनैपिंग दा परचा भी सानू पीडीएफ करके भेजना है माड़ी मोटी यार देखो गल है आप गां भी कोई बंदा रखांगे ना देखो काम काज वास्ते तुसीं बंदा रखोगे गां भी इस बंदे ने इधर सलूक करोगे रिश्ता रहना सी हुण मैं जिन्नी तेरा सिर च खे पावा ना ओनी थोड़ी तेरे ओनी माड़ी मोटी यार बई पता क्या हुंदा देख आ बहुत बड़ा जुलम है यार तू देख तो देख किथे बंदे नु बंद आ रहे तूड़ी सिर तो झाड़ता पिया जो लोग खोलन दिया एक एक पॉइंट असि पूरी होम थिएटर ते ला के तेरी वीडियो देखी है बुराई दा अंत हुंदा या अंत होया अंत तेरे तेरे सिर ते अत पैनी जिहड़ी तू अत चक्की सी ना जे ना कोई मेनू फड़ा ना गाड़ी वीडियो जांदियां फिर थोड़ा पता लगना मतलब की समझा मैं इस गल दा सारी उम्र ही ने बंदे नू छड़ दे मरन तक ना छड़दा मेरा वीर हले भी गल्ला देखो कि दरिया करन दिया बैठा मतलब छड़ना नहीं सी तू तेनू रब दा तरस नहीं सी आना ये कहंदा मेको ना हुंदा ते तुहानू पता ना लगदा तुसीं वीडियो ना देखदे मतलब के बंदा मारन तक तू छड़दा नू मैं उत्तर दिंदा इहदा इक मिंट पुत्ते जे तेरे कोल ना हुंदा ना ਇਹ 100% ਵਧ ਹੈ ਇਹ ਬਹੁਤ ਚੰਗੇ ਹਾਲਾਤਾਂ ਚ ਹੁੰਦਾ ਹਾਲਾਤਾਂ ਚ ਹੁੰਦਾ ਉੱਤਰ ਦਿੰਨਾ ਜਦੋਂ ਅਸੀਂ ਸ਼ੁਰੂ ਹੋਏ ਨਾ ਜੀ ਬੰਦੇ ਛਡਾਉਣੇ ਅੱਜ ਤੋਂ 3 ਸਾਲ ਪਹਿਲਾਂ ਸਾਨੂੰ ਕੁਸ਼ ਕਬੀਰ ਕੀ ਕਹਿੰਦੇ ਇਹ ਕਹਿੰਦੇ ਵੀ ਇਹ ਤਾਂ ਚੰਗੀ ਭਲੀ ਰੋਟੀ ਖਾ ਰਿਹਾ ਸੀ ਤੁਸੀਂ ਕਾਹ ਤੋਂ ਛਡਾਤਾ ਇੱਥੇ ਭੁੱਖਾ ਮਰ ਜਾਂਦਾ ਰੋਡ ਤੇ ਹਾਂਜੀ ਜਿਹੜੇ ਮੈਂ ਇੱਕ ਬੇਨਤੀ ਕਰਦਾ ਰੋਡ ਤੇ ਬੰਦਾ 20 ਸਾਲ ਬਾਅਦ ਬੰਦੇ ਘਰੋਂ ਘਰੀ ਮੁੜੇ ਜੇ ਰੋਡ ਤੇ ਹੁੰਦੇ 20 ਮਹੀਨੇ ਕੀ ਮੈਂ ਕਹਿੰਦਾ 20 ਦਿਨਾਂ ਚ ਵਾਪਸ ਮੁੜ ਜਾਂਦੇ ਪੁਲਿਸ ਬੈਠੀ ਆ ਕੋਈ ਹੋਰ ਕਿਉਂਕਿ ਜਦੋਂ ਕਿਸੇ ਦੇ ਹੁਣੇ ਡੇਰੇ ਚ ਸੀ ਮੈਨੂੰ ਲੱਗਦਾ ਅੱਧੇ ਪਿੰਡ ਨੂੰ ਨਹੀਂ ਪਤਾ ਹੋਣਾ ਵੀ ਉੱਥੇ ਆਹ ਹਾਲਾਤ ਨੇ ਬੇਸ਼ੱਕ ਇਹ ਪਤਾ ਹੋਵੇ ਵੀ ਬੰਦਾ ਰੱਖਿਆ ਵਾ ਇਹ ਨਹੀਂ ਪਤਾ ਹੁਣ ਵੀ ਸੰਗਲ ਵੀ ਮਾਰਦੇ ਨੇ ਅੱਧੇ ਪਿੰਡ ਨੂੰ ਨਹੀਂ ਪਤਾ ਹੋਣਾ ਸੱਚੀ ਕਹਿ ਰਿਹਾ ਹੁਣ ਸਾਡੇ ਘਰ ਪਿੰਡ ਤੋਂ ਬਾਹਰ ਨੇ ਸਾਡੇ ਘਰੇ ਬੰਦਾ ਰੱਖਿਆ ਕਿਸੇ ਨੂੰ ਕੀ ਪਤਾ ਸੀ ਕਿਹੜੇ ਲਾਚ ਰੱਖੀ ਬੈਠੇ
सारे पिंड नू भी आपां दोषी नहीं बनाउणा सारा नगर वड्डा ही हुंदा दूजी गल भैणे इक मिंट भैणे सानू कुछ लोकां ने कहा हुण पता लगण लग्गा जदों परिवार मिले हुण असीं 23 साल बाद बंदा मुड़िया असीं गऊशाला चों बंदे छड़ाए 7 बंदे 2 बीबियां उन्हां चों 23 साल बाद बंदा घरे गया बेचारे ओह इन्ने खुश होए किन्ने ही इदां दे वीर हुण असीं अमृतसर जिले चों किन्ने छड़ाए हुण अगे होर बहुत ने इक होर आ वीर जिहड़ा प्रसाद रोटी भी नहीं दिंदा इदां दे बंदे तां जी हुण साडे सारे समाज नूं गंदला कर रहे ने लोक एक एक गंजा भी नहीं रब एहो जे लोकां नूं मैनूं पता क्यों नहीं दिंदा कातों दिंदा एहो जे लोकां नूं तेरे तप्पड़ इदां दे रुल्ले ना इही सभा सदा तैनूं रब ने देणी है ना हो सकदा ती वापस चले जांदा इदां दा रोई है ना कि मैं रब अग्गे जाके रोई आं वर्मा जी उस दिन मेरा बर्थ सी जिस दिन मैं रोई है ना इहनूं सजा ओह मिली है कि इह तूं चली नहीं जाणी मैं जाणी हां जी अमन नगर बाईपास रोड दे लो जी सिद्धा दस्ता हेलो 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 सिद्धा ही दस्ता जी बाईपास सिद्धा एड्रेस दस्ता गल ही खत्म हो गई एड्रेस दस्ता नहीं गल ही करदी ओ नहीं हुण बंदे बिठा लो उत्थे लै जाओ बाईपास रोड दे आ मैं कल ले चल जांदा घरे वीरे रख दंदा और संगल ना लाउंदा इहने थौणा नहीं थी तेनू फिर तू संगल के हुण तू गल्ला करदा है मेरे को ना हुंदा संगल केड़ी गल्लो राख रखदा है वीर ओदा संगल ना जे आपा बंदा रखिया संगल लान दा मतलब की है ए कुत्ता सीगा ओदा संगल लांदा रिया मेनू पहले दस तू जवाब दे पहलो ए कुत्ता सीगा मैं तेनू बई पुछदा पिया ये पशु सीगा ए पशु सीगा जेड़ा तेनू संगल लाके बंदा रिया ओ भाई सच्चाई दादा ही चुप करके बैठे हैं सच्चाई दादा जेड़ा तेरे पिंड आन दी जोरत रखदे सीगे इंडी के जोरत रखे आए इत्थे हुण संगल ए पशु सीगा या कुत्ता सीगा मैंने तेरे को जवाब पूछना एक गल दा तेनू मैं अपने बच्चे नु बन सकदा ਔਰ ਰੱਬ ਦਾ ਖੋਫ ਦਾ ਗੁਰੂ ਦਾ ਮੇਰੀਆਂ ਭਰਜੀਆਂ ਬੱਚੀਆਂ ਮੋਰੇ ਆਉਂਦੀਆਂ ਤੇਰੇ ਬੱਚਿਆਂ ਮੋਰੇ ਇਦਾਂ ਦੀ ਆਉਣੀਆਂ ਦੇਖੋ ਬਰਦਾਸ਼ਤ ਨਹੀਂ ਹੋਣੀਆਂ ਮੈਂ ਬਦਵਾ ਨਹੀਂ ਦਿੰਦੀ ਇੱਕ ਕਹਾਵਤ ਜਿੰਦੀ ਅੱਜ ਤੱਕ ਸੁਣੀ ਆ ਕਿ ਮਾਂ ਪਿਓ ਦੀਆਂ ਕਰਨੀਆਂ ਭਰਜੀਆਂ ਬੱਚਿਆਂ ਮੋਰੇ ਆਉਂਦੀਆਂ ਔਰ ਤੇਰੇ ਮੋਰੇ ਇਦਾਂ ਦੀਆਂ ਨੇ ਦੇਖੋ ਜਰੀਆਂ ਨਹੀਂ ਆ ਜਾਣੀਆਂ ਮੈਂ 10 ਸਾਲ ਦੀਆਂ ਜਰ ਲਈਆਂ ਆ ਮੈਂ ਜਰ ਲਈਆਂ ਮੈਂ ਢਿੱਡ ਚ ਪਾ ਲਈਆਂ ਤੇ ਤੋਂ ਨਹੀਂ ਪਾਈਆਂ ਜਾਣੀਆਂ ਬਹੁਤ ਬੁਰਾ ਹਾਲ ਹੋਣਾ ਆ ਮੈਂ ਰੱਬ ਅੱਗੇ ਰੋਈ ਆ ਮੈਂ ਵੀਰੇ ਗੁਰੂ ਘਰੇ ਜਾਣ ਦਾ ਤੈਨੂੰ ਕੋਈ ਫਾਇਦਾ ਨਹੀਂ ਹੁਣ ਤੂੰ ਜਿੰਨਾ ਮਰਜ਼ੀ ਜਾ मैं गल करदा गुरु घरे जाके आपां मंगदे की आ गुरु घरे जाके ही मंगदे ना मालका तंदुरुस्ती बख्शी सारे नु बख्शी ठीक है ना पर आ गुरु गुरु केड़ा मुंह लेके जाऊंगा गुरु घरे मेनू जवाब चाहिदा कातो बंदा सी ओदा पिंड ने काला भी कर दिया वीर कमेंट जी वीरा वीरा कातो बंदा सी बंदा कातो ही यही गल दस ए बंदा केड़ी गल सी गल ही खत्म सारी गल गल्ला ओ भी बड़ियां बड़ियां करन रिया सी मेको ना हुंदा किसे होर को हुंदा बाम रोड के मुक्का कातो मारदा सी बेचारे दे बरंदा कातो जे दस दे जवाब दसो की कह लगे की अकल संगल लान दा पता ट्राली च बंद करन दा पता हले नू अकल नहीं हैगी बड़ी वड्डी अकल है इन्नी अकल तैनू हुण हैगी है बंदे नू संगल लाके बनना है उतो गल्ला करन डिया सिद्धियां सिद्धियां देखो सारी पंचायत ने जेड़ा साथ देता दो रिश्तेदार आके कहंदे थे किथे सेवा तुसी साडे बंदे दे किसे दे कन्ना चो मैल भी कढ़ दे आ हुंदी है सेवा इधर जाके ते देख वीरे संगल आ फे भी देख की कहन डे नहीं नहीं रेह दो यार बई क्या यार छ
ਸਾਡੇ ਮਿੱਤਰ ਉਹਨਾਂ ਕਹੀਓ ਭਾਜੀ ਤੁਸੀਂ ਰਹਿਣ ਦਿਓ ਇਹਦੀ ਆਕੜ ਦੇਖੋ ਵੀ ਆਕੜ ਇਦਾਂ ਨਹੀਂ ਹੋਣਾ ਨੇ ਕਿੰਨਾ ਵਿਕਦਾ 20 ਸਾਲ ਲਈ ਤੇਰਾ ਟੱਪ ਲੱਗੋ ਸੰਗਲੇ ਦੀ ਲਾਇਆ ਨਾ ਲੱਕੜੀ ਦੀ ਜ਼ੁਲਮ ਕਰਿਆ ਇਹਦੀ ਮਾਫੀ ਮੰਗ ਲੈ ਸਿੱਧਾ ਬੰਦਾ ਹੈ ਇਹਦੇ ਪੈਰੀਆ ਤੇ ਲਾ ਕੇ ਕਹਿ ਵੀ ਵੀਰੇ ਮੈਨੂੰ ਮਾਫ ਗਲਤੀ ਹੋ ਗਈ ਮੇਰੇ ਤੋਂ ਇਧਰ ਕੀ ਦੇਖਦਾ ਤੂੰ ਵਰਮਾ ਮੇਰੇ ਕੋਲ ਪੈਰੀਆਂ ਤਾਂ ਉੱਠਵਾਈਆਂ ਤੇ ਬੰਦੇ ਨੇ ਪੈਰੀਆਂ ਦਿਲਾ ਦੇ ਪੈਰੀਆਂ ਦਿਲਾ ਦੇ ਉਹ ਜੰਮੀ ਬੰਦ ਲਾ ਦੇ ਤੂੰ ਉੱਠਣਾ तेन औखा लगता पा माफी मंगना भी तेन औखा लगता पे तू रुक ये माफी नहीं हूं मंगा गे असी हूं माफी नहीं मंगते बल्ले तेरे मित्र केड़ी गल तू वाह तेरे कोई चक्कर नहीं मान के चली हूं तू देखो तुसी वड्डे हो ठीक है तुसी इस बंदे दे हुण देखे हिसाब किताब देखिया ਹੁਣ ਤੁਹਾਡੀ ਸ਼ਰਮ ਨਹੀਂ ਹੈਗੀ ਔਖਾ ਲੱਗਦਾ ਬਾਈ ਹੁਣ ਤੈਨੂੰ ਇਹ ਔਖਾ ਲੱਗਦਾ ਸੀਗਾ ਨਾ ਤੂੰ ਬਾਈ ਹੁਣ ਤਾਂ ਗਿਆ ਰਿਹਾ ਹੁਣ ਤੂੰ ਬਸ ਤੈਨੂੰ ਆਪੀ ਪਤਾ ਲੱਗ ਜੂਗਾ ਗਾੜੀ ਕੀ ਹੁੰਦਾ ਯਾਰ ਕੋਈ ਚੱਕਰ ਨਹੀਂ ਭਾਜੀ ਦੇਖ ਲਓ ਤੁਹਾਡੇ ਸਾਹਮਣੇ ਕੀ ਹੋ ਰਿਹਾ ਆ ਬੜੀ ਆਕੜ ਜਾਈਏ ਇਹ ਪਾਰਟੀ ਉਹ ਦੇਖੋ ਉਹਨਾਂ ਨੇ ਵੀ ਸ਼ਰਮ ਨਹੀਂ ਕੀਤੀ ਹੈ ਜਿਹੜੇ ਨਾਲ ਤੁਰੇ ਆ ਲੈਣਾ ਦੇਣਾ ਨਹੀਂ ਉਹ ਤੁਹਾਡਾ ਕੋਈ ਲੈਣਾ ਦੇਣਾ ਨਹੀਂ ਇਸ ਮੈਟਰ ਦੇ ਵਿੱਚ ਤੂੰ ਜੇ ਇੱਕ ਵਾਰੀ ਨਹੀਂ ਜੇ ਤੂੰ 10 ਵਾਰੀ ਵੀ ਲਾਵੇਂ ਤਾਂ ਵੀ ਘੱਟ ਨਹੀਂ ਸਹੀ ਹੈ ਹਾਂ ਗਲਤੀ ਤਾਂ ਸਾਨੂੰ ਗਲਤ ਹੋਣਾ ਚਾਹੀਦਾ ਗਲਤੀ ਐਕਸੈਪਟ ਨਹੀਂ ਕਰਦਾ ਜੀ ਤੁਹਾਨੂੰ ਕਿਸੇ ਬੰਨੇ ਲੱਗਣ ਦੇ ਵੀਰ ਜੀ ਉਹਦੇ ਫੇਸ ਤੋਂ ਦੇਖ ਹਾਂ ਮੈਂ ਦੇਖੋ ਫੇਸ ਦੇਖੋ ਉਹਦਾ ਦੇਖੋ ਅੱਗੇ ਉਹ ਗੱਲਾਂ ਦੇਖੋ ਵੀ ਬੰਦੇ ਨੂੰ ਦੂਸਰੇ ਨੂੰ ਖਜਾਣ ਵਾਲੀਆਂ ਗੱਲਾਂ ਕਰਦਾ ਮੇਰੇ ਕੋ ਨਾ ਹੁੰਦਾ ਤਾਂ ਕਿਸੇ ਹੋਰ ਕੋ ਹੁੰਦਾ ਤੁਹਾਡੇ ਕੋ ਨਾ ਵੀਡੀਓ ਆਂਦੀ ਤੁਹਾਨੂੰ ਕਿੱਦਾਂ ਪਤਾ ਲੱਗਦਾ ਬਾਈ ਇਹ ਆ ਫੇ ਤੂੰ ਕਿੰਨੇ ਸਾਲ ਤੋਂ ਰੱਖਿਆ ਸੀ ਮਾਰਾ ਇਹਦਾ ਹੱਥ ਬਹੁਤ ਵੱਡਾ ਹੁੰਦਾ ਆ ਉਹ ਦੇਖੋ ਵੀਰਾਂ ਤੇ ਹੱਥ ਵੱਡਾ ਆ ਜਿਹੜੇ ਉਹਨੂੰ ਲੈ ਕੇ ਆ ਗਏ ਉੱਥੋਂ ਇਹ ਮਾਰਾ ਇਹਦਾ ਹੱਥ ਹੈ ਉਹਨਾਂ ਵੀਰਾਂ ਤੇ ਤੂੰ ਕਹਿੰਦਾ ਮੇਰੇ ਕੋ ਨਾ ਹੁੰਦਾ ਕਿਸੇ ਹੋਰ ਕੋ ਹੁੰਦਾ ਉਹ ਕਹਿੰਦੇ ਉਹਦਾ ਪਾਣਾ ਮਿੱਠਾ ਜਦੋਂ ਉਹ ਕਹਿੰਦਾ ਪਰਦਾ ਫਾਸ਼ ਕਰਦਾ ਨਾ ਤੇ ਕਹਿੰਦਾ ਵੱਡਾ ਵਾਲਾ ਕਰਕੇ ਰੱਖਦਾ ਆ ਤੂੰ ਕਹਿੰਦਾ ਮੇਰੇ ਕੋ ਨਾ ਹੁੰਦਾ ਜਦੋਂ ਮਾਰਾ ਨੇ ਸੇਵਾ ਲਈ ਨਾ ਵੀਰਾਂ ਦੀ ਤੇ ਦੇਖ ਕਿੱਥੋਂ ਦੀ ਕਿੱਥੇ ਕਈ ਬੰਦੇ ਘਰਾਂ ਤੱਕ ਪਹੁੰਚੇ ਆ ਉਹਦਾ ਦੇਖ ਉਹਦਾ ਉਹਦੀ ਵੈਲਿਊ ਹੁਣ ਤੂੰ ਉਸ ਥਾਂ ਤੇ ਆ ਗਿਆ ਜਿੱਥੇ ਉਹ ਸੀਗਾ ਹੁਣ ਗਾੜੀ ਵੀ ਕੋਈ ਬੰਦਾ ਰੱਖਿਆ ਹੋਊਗਾ ਗੋਇਆ ਪਸ਼ੂ ਕੁਛ ਵੀ ਕਰਦਾ ਹੋਊਗਾ ਹੁਣ ਆਪਣੇ ਹੱਥੀ ਕਰਦਾ ਹੋਊਗਾ ਕਿ ਨਹੀਂ ਜਿਸ ਥਾਂ ਤੇ ਇਹ ਸੀ ਇਹਦਾ ਦੇਖੋ ਇਹ ਕਿੰਨਾ ਇਹਦੀ ਹੋ ਗਿਆ ਬਾਕੀ ਸੰਗਤ ਜੀ ਇਦਾਂ ਜੀ ਅਸੀਂ ਹੋਰ ਵੀ ਪੰਜਾਬ 'ਚ ਇਦਾਂ ਦੇ ਵੀਰ ਕਾਫੀ ਕਵਰ ਕਰਨੇ ਨੇ ਅਸੀਂ ਪਿੰਡ ਦੀਆਂ ਪੰਚਾਇਤਾਂ ਤੋਂ 1 ਇੰਚ ਵੀ ਬਾਹਰ ਨਹੀਂ ਹੈਗੇ ਜੀ ਅਸੀਂ ਵੱਡੇ ਨਹੀਂ ਹੈਗੇ ਕਿਉਂਕਿ ਨਗਰ ਪੰਚਾਇਤ ਖੇੜਾ ਸਭ ਤੋਂ ਵੱਡਾ ਹੁੰਦਾ ਜੀ ਅਸੀਂ ਇੱਕ ਸਕਿੰਟ ਵੀ ਨਗਰ ਤੋਂ ਬਾਹਰ ਨਹੀਂ ਹੈਗੇ ਜੀ ਜੇ ਆਪਣੇ ਨਗਰਾਂ ਦੇ ਵਿੱਚ ਬੱਚੇ ਨੇ ਤਾਂ ਉਹ ਆਪਾਂ ਸਾਰੇ ਨੇ ਰਲ ਮਿਲ ਕੇ ਸੋਲਵ ਕਰਨੇ ਨੇ ਪਰ ਜਿੱਥੇ ਹੈ ਜੀ ਦੇਖੋ ਸਾਰੀ ਨਗਰ ਪੰਚਾਇਤ ਨੇ ਜਿਵੇਂ ਅਸੀਂ ਕਿਹਾ ਉਦਾਂ ਹੀ ਕੀਤਾ ਇੱਕ ਸਾਡੇ ਤੋਂ ਇੰਚ ਵੀ ਬਾਹਰ ਨਹੀਂ ਹੋਏ ਜੀ ਅਸੀਂ ਕਿਹਾ ਜੀ ਇਹਨਾਂ ਨੂੰ ਹਰਜਾਨਾ ਪਾਉਣਾ ਹਰਜਾਨੇ ਨੂੰ ਤਿਆਰ ਉਹਨਾਂ ਨੇ ਇੱਕ ਇੱਕ ਚੀਜ਼ ਲਿਖਤ ਪੜ੍ਹ ਮੈਂ ਕਹਿੰਦਾ ਜੀ 100% ਸਾਡੇ ਹੱਕ ਦੇ ਵਿੱਚ ਜਿਹੜਾ ਉਹਨੇ ਦੱਸਿਆ ਵੀ ਠੀਕ ਹੈ ਇਸ ਬੱਚੇ ਨੇ ਗਲਤੀ ਕੀਤੀ ਤਾਂ ਪੰਚਾਇਤ ਨੂੰ ਇੱਥੇ ਕਿਸੇ ਵੀ ਇਨਸਾਨ ਨੇ ਇੱਕ ਸ਼ਬਦ ਵੀ ਕੋਈ ਗਲਤ ਨਾ ਵਰਤੇ ਜਾਵੇ ਭੈਣ ਭਰਾਵਾਂ ਵੱਲੋਂ ਕਿਉਂਕਿ ਪੰਚਾਇਤ ਨਗਰ ਦੀ ਕੋਈ ਗਲਤੀ ਨਹੀਂ ਪਿੰਡ 'ਚ ਇੰਨੀਆਂ ਭੈਣਾਂ ਨੇ ਇੰਨੀਆਂ ਨੂੰਹਾਂ ਨੇ ਇੰਨੇ ਵੀਰ ਨੇ ਇੰਨੇ ਬਜ਼ੁਰਗ ਨੇ ਇਸ ਬੰਦੇ ਦੇ ਚਿਹਰੇ 'ਤੇ ਅੱਜ ਵੀ ਕੋਈ ਐਸਾ ਦੁੱਖ ਨਹੀਂ ਹੈਗਾ ਵੀ ਮੈਂ ਐਡੀ ਗਲਤੀ ਕੀਤੀ ਆ ਅੱਜ ਵੀ ਦੇਖੋ ਵੀਰ ਜੀ ਉਹਨਾਂ ਨੇ ਸਿਆਣੇ ਨੇ ਕਿਹਾ ਵੀ ਤੂੰ ਵਰਮਾ ਜੀ ਦੇ ਪੈਰੀਆਂ 'ਤੇ ਲਾ ਦੇ ਉਹਨੇ ਪਹਿਲੀ ਗੱਲ ਤਾਂ ਦੂਜੀ ਤੀਜੀ ਵਾਰੀ 'ਚ ਮੰਨਿਆ ਵੀ ਨਹੀਂ ਹੈਗਾ ਪੈਰੀਆਂ 'ਤੇ ਲਾਉਣ ਲਈ ਫਿਰ ਹੱਸ ਕੇ ਕਿਉਂਕਿ 12 ਸਾਲ ਤੋਂ ਇਹ ਲਾਪਤਾ ਸੀ ਪਤਾ ਨਹੀਂ ਕਿੰਨੇ ਕੁ ਸਾਲ ਤੋਂ ਬੰਨੀ ਬੈਠਾ ਸੀ ਇਹ ਬਾਈ ਜੀ ਨੂੰ ਕਹਿੰਦੇ 2.5 ਸਾਲ ਤੋਂ ਮੈਂ ਕਹਿੰਦਾ ਜੀ 2.5 ਦਿਨ ਕੱਟਣੇ ਔਖੇ ਨੇ ਜੀ 2.5 ਦਿਨ ਇੱਕ ਸੰਗਲ ਲਾ ਦਈਏ ਬੰਦੇ ਦੇ ਤਾਂ ਔਖੇ ਨੇ ਕਿੰਨੇ ਔਖੇ ਕੱਟੇ ਹੋਣਗੇ ਉਸ ਬੰਦੇ ਨੇ ਤੁਸੀਂ ਹਿਸਾਬ ਲਾ ਲਓ ਇਹ 2.5 ਘੰਟੇ ਨਹੀਂ ਰਹਿ ਸਕਦਾ ਜੀ ਪਰ ਅੱਜ ਵੀ ਇੱਕਦਮ ਦੀ ਜਗ੍ਹਾ 'ਤੇ ਆ ਕੇ ਅਸੀਂ ਵੀ ਟੁੱਟ ਜਾਂਦੇ ਹਾਂ ਵੀ ਕੀ ਕਰੀਏ ਅਸੀਂ ਤਾਂ ਹੀ ਅਸੀਂ ਇਹ ਵੀਡੀਓ ਰਿਕਾਰਡ ਕਰਦੇ ਹਾਂ ਵੀ ਗਾਂ ਸੰਸਥਾ ਨੂੰ ਨਾ ਕੋਈ ਦਾਗੀ ਕਰ ਦੇਵੇ ਇਨਸਾਨ ਵੀ ਸਾਡੇ ਤੋਂ ਤਾਂ ਜੀ ਵਿਕ ਗਏ ਹੋਣਗੇ ਕੁਛ ਵੀ ABCD ਸੱਚਾਈ ਦੀ ਗੱਲ ਆ ਜੀ ਪਰ ਸਾਡੀ ਬੇਨਤੀ ਆ ਤੁਹਾਡੇ ਹੋਰ ਵੀ ਬਹੁਤ ਪੰਜਾਬ 'ਚ ਇੱਦਾਂ ਦੇ ਵੀਰ ਨੇ ਜਿਹੜੇ ਛਡਾਉਣ ਵਾਲੇ ਨੇ ਸਾਡੀ ਬੇਨਤੀ ਆ ਨਗਰ ਪੰਚਾਇਤਾਂ ਸਾਡਾ ਜ਼ਰੂਰ ਸਾਥ ਦਿਓ ਆਪਾਂ ਰਲ ਮਿਲ ਕੇ ਇਸ ਚੀਜ਼ ਨੂੰ ਪੰਜਾਬ 'ਚੋਂ ਖਤਮ ਕਰ ਦਾਂਗੇ ਤੁਹਾਡੇ ਨਾਲ ਵਾਅਦਾ ਰਿਹਾ ਅੱਗੇ 300 ਬੰਦੇ ਦਾ ਘਰ ਬਣ ਰਿਹਾ
300 ਬੰਦੇ ਇੱਥੇ ਲਿਆ ਕੇ ਰੱਖਾਂਗੇ ਤੁਹਾਡੇ ਨਾਲ ਬਾਅਦ ਅਸੀਂ ਸੇਵਾ ਤੋਂ ਨਹੀਂ ਭੱਜਦੇ ਜੀ। ਸਾਡੇ ਟੋਇਲਟ ਬਾਥਰੂਮ ਜਿੰਨਾ ਮਰਜ਼ੀ ਸਾਫ਼ ਕਰਾ ਲਓ, ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ, ਪਰ ਸਾਡੀ ਬੇਨਤੀ ਆ ਸਾਡੇ ਨਾਲ ਪੰਚਾਇਤਾਂ ਜ਼ਰੂਰ ਖੜਨ, ਜਿੱਦਾਂ ਵੀਰੇ ਉਹਨਾਂ ਨੇ ਸਾਡਾ ਸਾਥ ਦਿੱਤਾ ਉੱਥੇ। ਜੇ ਪੰਚਾਇਤੀ ਨਹੀਂ ਖੜਨਗੀਆਂ ਤਾਂ ਫਿਰ ਪਰਚੇ ਹੋਈ ਜਾਂਦੇ ਨੇ ਬੰਦੇ, ਇੱਦਾਂ ਸੋਲਵ ਨਹੀਂ ਹੋ ਰਿਹਾ। ਹਾਂ, ਇੱਦਾਂ ਦੇ ਬੰਦਿਆਂ ਦੇ ਪਰਚੇ ਵੀ ਚਾਹੀਦੇ ਨੇ, ਕਿਉਂਕਿ ਜਦੋਂ ਅੱਜ ਨਹੀਂ ਮੰਨ ਰਹੇ ਤਾਂ ਪਰਚੇ ਹੀ ਮਨਾਊਗਾ। ਕਿਡਨੈਪਿੰਗ ਦਾ ਪਰਚਾ, 12 ਸਾਲ ਤੋਂ ਲਾਪਤਾ ਸੀ, ਰਿਪੋਰਟ ਕਰਾਈ ਵੀ ਆ ਪੁਲਿਸ ਰਿਪੋਰਟ ਉਹਨਾਂ ਨੇ, ਉਸੇ ਪੁਲਿਸ ਰਿਪੋਰਟ 'ਤੇ ਅੱਗੇ ਕਾਰਵਾਈ ਸ਼ੁਰੂ ਹੋ ਜਾਣੀ, ਤਾਂ ਕੋਈ ਬੜਾ ਲੰਬਾ ਚੌੜਾ ਕੰਮ ਹੀ ਨਹੀਂ ਸੀਗਾ ਜੀ। ਪਰਿਵਾਰ ਅੱਜ ਵੀ ਨੀਵਾਂ, ਭੈਣ ਹੋਣੀ ਵਰਮਾ ਜੀ ਦੇ, ਇਹ ਬੰਦਾ ਅੱਜ ਵੀ ਨੀਵਾਂ ਨਹੀਂ ਹੈਗਾ। ਤੁਸੀਂ ਦੇਖੋ ਇੱਦਾਂ ਦੇ ਬੰਦਿਆਂ ਨੇ ਸਾਡਾ ਸਮਾਜ ਗੰਧਲਾ ਕਰਤਾ, ਸਾਡੇ ਨਗਰ ਨੂੰ ਜਿਹੜਾ ਜਸਤਰਵਾਲ ਪਿੰਡ ਨੂੰ ਇੱਦਾਂ ਦੇ ਬੰਦਿਆਂ ਨੇ ਨਮੋਸ਼ੀ ਦਾ ਸਾਹਮਣਾ ਕਰਨ 'ਤੇ ਮਜਬੂਰ ਕਰਤਾ, ਕਿਉਂਕਿ ਨਗਰ ਤਾਂ ਬਹੁਤ ਉੱਚੇ ਹੁੰਦੇ ਨੇ। ਅੰਮ੍ਰਿਤਸਰ ਜ਼ਿਲ੍ਹਾ ਕਿਤੇ ਛੋਟਾ ਮੋਟਾ ਜ਼ਿਲ੍ਹਾ, ਬੜੇ ਸ਼ਹੀਦੀਆਂ ਨੇ ਭਾਈ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਪਰ ਇੱਦਾਂ ਦੇ ਬੰਦੇ ਮਾੜੇ ਨੇ ਜਿਹੜੇ ਇੱਦਾਂ ਦੇ ਬੰਦੇ ਆਹ ਜ਼ੁਲਮ ਕਰਦੇ ਨੇ, ਫਿਰ ਸਾਰਿਆਂ ਨੂੰ ਸਾਹਮਣਾ ਕਰਨਾ ਪੈ ਜਾਂਦਾ। ਹੁਣ ਜੇ ਸਾਡੇ ਨਗਰ 'ਚ ਕੋਈ ਗਲਤੀ ਕਰ ਦੂਗਾ ਤਾਂ ਸਾਨੂੰ ਵੀ ਨਾਲ ਸਾਹਮਣਾ ਕਰਨਾ ਪਊਗਾ। ਵੀ ਆਹ ਦੇਖੋ ਹੁਣ ਸਾਡੇ ਪਿੰਡ ਪਾਣੀ ਦਾ ਮਸਲਾ ਜੀ, ਉਹ ਸਾਨੂੰ ਅਗਲਾ ਭੇਜੀ ਜਾਂਦਾ ਵੀ ਪਾਣੀ ਦਾ ਮਸਲਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਇੱਦਾਂ ਜਦੋਂ ਇਹ ਵੀਡੀਓ ਹੁੰਦੀਆਂ ਨੇ ਤਾਂ ਫਿਰ ਪੰਚਾਇਤ ਨੂੰ ਅਗਲਾ ਕਹਿੰਦਾ ਵੀ ਤੁਹਾਡੇ ਪਿੰਡ ਆਹ ਚੱਕਰ, ਇਹਨੂੰ ਕਿਉਂ ਨਹੀਂ ਨਿਬੇੜਦੇ? ਤਾਂ ਕਿਸੇ ਹੱਦ ਤੱਕ ਪੰਚਾਇਤਾਂ ਵੀ ਮਜਬੂਰ ਨੇ, ਪਰ ਸਾਡੀ ਬੇਨਤੀ ਆ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਰਲ ਮਿਲ ਕੇ ਜਿਹੜੇ ਜਿਹੜੇ ਵੀਰ ਆਪਣਾ ਐਡਰੈਸ ਦੱਸਦੇ ਨੇ ਤੁਸੀਂ ਸਾਡੇ ਤੱਕ ਇਤਲਾਹ ਦਿਓ ਸਾਨੂੰ, ਆਪਾਂ ਉਸ ਐਡਰੈਸ ਨੂੰ ਲੱਭਣ ਦੀ ਕੋਸ਼ਿਸ਼ ਕਰੀਏ, ਘਰੋ ਘਰੀ ਪਹੁੰਚਾਈਏ। ਹਰ ਵਕਤ ਵੀਡੀਓ ਨਹੀਂ ਅਸੀਂ ਸ਼ੇਅਰ ਕਰਾਂਗੇ, ਜਿਹੜੇ ਜਿਹੜੇ ਵੀਰ ਸਾਡੇ ਨਾਲ ਪਹਿਲਾਂ ਰਾਬਤਾ ਕਰਨਗੇ ਤਾਂ ਜਿਹੜਾ ਵੀ ਵੀਰ ਕਿਸੇ ਦੇ ਘਰ ਰਹਿੰਦਾ ਸਾਨੂੰ ਉਹਦੀ ਵੀਡੀਓ ਬਣਾ ਕੇ ਭੇਜੋ ਵੀ ਆਹ ਬੰਦਾ ਫਲਾਣਾ ਐਡਰੈਸ ਦੱਸਦਾ, ਫਲਾਣਾ ਜ਼ਿਲ੍ਹਾ ਆਹ ਨਾਮ ਦੱਸਦਾ, ਇੰਨੇ ਟਾਈਮ ਤੁਹਾਡੇ ਕੋਲ ਰਹਿ ਰਿਹਾ, ਅਤੇ ਆਪਾਂ ਉਹਨਾਂ ਦਾ ਪਰਿਵਾਰ ਲੱਭ ਕੇ ਘਰੋ ਘਰੀ ਪਹੁੰਚਾਈਏ। ਅਸੀਂ ਕਿੰਨੀ ਕੁ ਜਗ੍ਹਾ 'ਤੇ ਚੱਲ ਜਾਵਾਂਗੇ ਜੀ ਸੁਸਾਇਟੀ ਵਾਲੇ? ਹੁਣ ਅਸੀਂ ਅੱਗੇ ਇੱਕ ਕੇਸ ਕਵਰ ਕਰਨਾ, ਉੱਥੇ ਵੀ ਬਹੁਤ ਤਸ਼ੱਦਦ ਹੋ ਰਿਹਾ, ਅਸੀਂ ਉੱਥੇ ਫੈਸਲਾ ਲਈ ਬੈਠੇ ਵੀ ਪਹਿਲਾਂ ਆਪਾਂ ਕੋਈ ਐਸੀ ਟੀਮ ਲੈ ਕੇ ਚੱਲੀਏ, ਕਿਉਂਕਿ ਸਾਨੂੰ ਜਿਹੜੀ ਅੱਜ ਕਮੀ ਮਹਿਸੂਸ ਹੋ ਰਹੀ ਉਹ ਲੀਗਲ ਟੀਮ ਦੀ ਹੋ ਰਹੀ ਆ। ਇੱਕ ਸਾਡੇ ਕੋਲ ਲੀਗਲ ਟੀਮ ਹੋਵੇ, ਆਪਾਂ ਪਰਚੇ ਕਰਾ ਕਰਾਈਏ, ਬਾਅਦ 'ਚੋਂ ਆਪ ਹੀ ਨਿਬੜੀ ਜਾਣਗੀਆਂ। ਪਰ ਜਿੱਥੇ ਕਿਤੇ ਅੜੀ ਵਾਲੀ ਗੱਲ ਆ ਗਈ, ਫਿਰ ਅਸੀਂ 5-10 ਕੇਸ ਭੁਗਤ ਵੀ ਸਕਦੇ ਹਾਂ, ਲੜ ਵੀ ਸਕਦੇ ਹਾਂ। ਪਹਿਲਾਂ ਵੀ ਲੜੇ ਰਹੇ ਹਾਂ ਜੀ, ਇੱਥੇ ਵੀ ਲੜ ਲਾਂਗੇ ਜੀ। ਪਰ ਸਾਡੀ ਬੇਨਤੀ ਫਿਰ ਦੁਬਾਰਾ ਇਹੀ ਆ ਵੀ ਪੰਚਾਇਤ ਬੈਠੀ ਹੈ ਭਾਈ, ਕੋਈ ਐਸਾ ਸ਼ਬਦ ਨਾ ਵਰਤਿਓ ਸਾਰੇ ਭੈਣ ਭਰਾ, ਕਿਉਂਕਿ ਨਗਰ ਪੰਚਾਇਤ ਵੱਡਾ ਹੁੰਦਾ। ਬਾਕੀ ਅੱਗੇ ਗੱਲ ਚੱਲ ਰਹੀ ਹੈ, ਜੋ ਵੀ ਨਿਬੜੂਗਾ ਸਾਰੀ ਸੰਗਤ ਦੇ ਸਾਹਮਣੇ ਆ ਜੀ। ਸਭ ਤੋਂ ਪਹਿਲਾਂ ਮੈਂ ਅੰਮ੍ਰਿਤਸਰ ਹਲਕੇ ਦੇ ਨਿਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ, ਕਿਸੇ ਕੋਲ ਵੀ ਕੋਈ ਵਿਅਕਤੀ ਆ ਮੰਦਬੁੱਧੀ ਆ, ਕਿਰਪਾ ਕਰਕੇ ਉਹਨੂੰ ਉਹਦਾ ਇਲਾਜ ਕਰਾਓ ਅਤੇ ਉਹਨੂੰ ਹੋਸਪਿਟਲ 'ਚ ਭਰਤੀ ਕਰਾਓ ਅਤੇ ਆਪੋ ਆਪਣੇ ਘਰਾਂ ਛੱਡ ਦਿਓ। ਸਾਡੇ ਕੋਲ ਬਹੁਤ ਹੀ ਇਤਲਾਹਾਂ ਨੇ ਜਿਹੜੀਆਂ ਮੰਦਬੁੱਧੀਆਂ ਤੋਂ ਉੱਥੇ ਕੰਮ ਕਰਾ ਰਹੇ ਨੇ, ਤਾਂ ਅਗਲੀ ਵਾਰੀ ਅਸੀਂ ਆਵਾਂਗੇ ਤਾਂ ਕਾਨੂੰਨੀ ਟੀਮ ਨਾਲ ਆਵਾਂਗੇ ਅਤੇ ਤੁਹਾਡੇ 'ਤੇ ਕਾਨੂੰਨੀ ਕਾਰਵਾਈ ਕਰਕੇ ਜਾਵਾਂਗੇ। ਫਿਰ ਨਾ ਕਿਹੋ ਵੀ ਸਾਡੇ ਨਾਲ ਬੁਰਾ ਵਿਵਹਾਰ ਕੀਤਾ। ਤਾਂ ਇਸ ਲਈ ਸਾਡੀ ਸੰਸਥਾ ਵੱਲੋਂ, ਸਾਡੇ ਪ੍ਰਧਾਨ ਜੀ ਵੱਲੋਂ ਇਹ ਤੁਹਾਨੂੰ ਬੇਨਤੀ ਆ ਵੀ ਜਿੰਨੇ ਵੀ ਤੁਸੀਂ ਨੇ ਇਹ ਗੁਲਾਮ ਕੀਤੇ ਹੋਏ ਨੇ ਵਿਅਕਤੀ, ਇੱਕ ਤਾਂ ਸਾਰਿਆਂ ਦੀ ਸ਼ਨਾਖਤ ਜਾ ਕੇ ਆਪਣੇ ਲੋਕਲ ਥਾਣੇ ਨੂੰ ਦਿਓ, ਠੀਕ ਆ ਕਿ ਨਹੀਂ? ਪੰਚਾਇਤ ਨੂੰ ਦਿਓ ਵੀ ਸਾਡੇ ਕੋਲ ਆਹ ਬੰਦਾ ਅਤੇ ਕੋਈ ਦਿਮਾਗੀ ਤੌਰ 'ਤੇ ਬੰਦਾ, ਉਹ ਤੋਂ ਕੋਈ ਵੀ ਕੰਮ ਨਾ ਕਰਾਇਆ ਜਾਵੇ। ਸਾਡੀ ਇਹ ਪਹਿਲਾਂ ਐਡਵਾਂਸ 'ਚ ਬੇਨਤੀ ਆ, ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰ ਦਿਓ, ਇਹ ਸਾਡੇ ਪ੍ਰਧਾਨ ਜੀ ਦਾ ਹੁਕਮ ਆ। ਕੱਲ੍ਹ ਨੂੰ ਤੁਸੀਂ ਕਹੋਗੇ ਵੀ ਤੁਸੀਂ ਤਾਂ ਆ ਗਏ ਜੀ ਉੱਥੇ ਮਾਲ ਵਿੱਚ, ਉਹ ਆ ਗਏ ਜੀ ਉੱਠ ਕੇ ਫਲਾਣਾ, ਤੁਸੀਂ ਨਾਲੇ ਆਪਣੇ ਅੰਮ੍ਰਿਤਸਰ ਜ਼ਿਲ੍ਹੇ ਦਾ ਨਾਮ ਬਦਨਾਮ ਕਰਦੇ ਹੋ। ਬਹੁਤ ਗੁਰਸਿੱਖ ਅੰਮ੍ਰਿਤਸਰ ਜ਼ਿਲ੍ਹੇ ਦੇ ਬੈਠੇ ਆ, ਬਹੁਤ ਦਾਨੀ ਸੱਜਣ ਬੈਠੇ ਨੇ, ਤਾਂ ਪਲੀਜ਼ ਇਹ ਬੇਨਤੀ ਆ ਸਾਡੀ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ। ਕੱਲ੍ਹ ਨੂੰ ਭਾਈ ਤੁਹਾਡਾ ਤੁਹਾਡੇ ਕੰਮ ਆਪਣੇ ਆਪ ਤੋਂ ਨਹੀਂ ਹੁੰਦਾ, ਇਹੋ ਜਿਹੇ ਬੰਦਿਆਂ ਤੋਂ ਗੁਲਾਮ ਕਰਕੇ ਤੁਸੀਂ ਕੰਮ ਕਰਾਉਂਦੇ ਹੋ ਅਤੇ ਬਾਅਦ ਦੇ ਵਿੱਚ ਜਦੋਂ ਤੁਹਾਡੇ ਤੋਂ ਬੰਦਾ ਖੁੱਸਦਾ ਫਿਰ ਤੁਹਾਨੂੰ ਤਕਲੀਫ ਹੁੰਦੀ ਆ। ਇੱਕ ਬਜ਼ੁਰਗ ਤੋਂ ਅਸੀਂ 40 ਕਿੱਲੇ ਜ਼ਮੀਨ ਉਹਦੇ ਕੋਲ, ਉਹਨਾਂ ਐਂ ਸਾਡੇ ਕੋਲ ਉਰੇ ਲਿਆਂਦਾ ਹੋਇਆ ਬੰਦਾ, ਉਹ ਤੋਂ ਮੈਂ ਕਹਿੰਦਾ ਜੀ ਤੁਸੀਂ ਯਕੀਨ ਨਹੀਂ ਮੰਨੋਗੇ, ਕੋਈ ਗਧੇ ਤੋਂ ਕੰਮ ਲੈਕਣ ਕਰਾਵੇ ਜੋ ਉਹ ਤੋਂ ਕਰਾ ਰਿਹਾ ਸੀ। ਇਹੋ ਜਿਹੀ ਕਮਾਈ ਨੂੰ ਤੁਸੀਂ ਕੀ ਕਰੋਗੇ, ਕਿੱਥੇ ਜਾਣਾ? 2 ਘੜੀ ਦੀ ਜ਼ਿੰਦਗਾਨੀ ਆ, ਤੁਹਾਨੂੰ ਆਏ ਨਹੀਂ ਪਤਾ ਵੀ ਆਪਾਂ ਉਰੇ ਪੰਜਾਬ ਕੀ ਕਰਨਾ ਆ, ਠੀਕ ਹੈ ਨਹੀਂ? ਕੁਛ ਨਹੀਂ ਪਤਾ ਲੱਗ ਰਿਹਾ ਇਨਸਾਨ ਨੂੰ, ਐਂ ਨਹੀਂ ਪਤਾ ਵੀ ਆਪਾਂ ਮਨੁੱਖ ਦਾ ਜੀਵਨ ਕਿਸ ਲੇਖੇ ਲੱਗਣਾ, ਕਾਹਦੇ ਲਈ ਉਰੇ ਆਏ ਆਪਾਂ ਸੰਸਾਰ 'ਤੇ? ਤਾਂ ਪਲੀਜ਼ ਤੁਹਾਡੇ ਚਰਨਾਂ 'ਚ ਬੇਨਤੀ ਆ ਜੀ, ਅੰਮ੍ਰਿਤਸਰ ਜ਼ਿਲ੍ਹੇ ਦੇ ਕਿਸੇ ਦੇ ਆਂਢ ਗੁਆਂਢ 'ਚ ਕਿਸੇ ਨੂੰ ਪਤਾ ਹੋਊਗਾ ਕੋਈ ਬੰਦੇ 'ਤੇ ਤਸ਼ੱਦਦ ਹੁੰਦਾ ਤਾਂ ਸਾਨੂੰ ਆਪਣਾ ਸੰਪਰਕ ਕੀਤਾ ਜਾਵੇ, ਅਸੀਂ ਜ਼ਰੂਰ ਉਸ ਬੰਦੇ ਦੀ ਹੈਲਪ ਕਰਾਂਗੇ। ਔਰ ਨਾਂ ਸਾਡਾ ਗੁਪਤ ਰੱਖਿਆ ਜਾਂਦਾ, ਇਹ ਸਾਡੀ ਸੁਸਾਇਟੀ ਦਾ ਪ੍ਰਧਾਨ ਜੀ ਦਾ ਫੈਸਲਾ ਹੈ, ਉਸ ਬੰਦੇ ਦੀ ਅਸੀਂ ਇਤਲਾਹ ਨਹੀਂ ਦਿੰਦੇ ਜਿਹੜਾ ਵੀ ਸਾਨੂੰ ਇਹ ਮੁਖਬਰੀ ਦਊਗਾ, ਅਤੇ ਅਸੀਂ ਉਹਦਾ ਨਾਂ ਗੁਪਤ ਰੱਖਾਂਗੇ। ਇਸ ਦੀ ਵੀ ਸਾਨੂੰ ਮੁਖਬਰੀ ਦਿੱਤੀ ਹੈ ਕਿਸੇ ਨੇ, ਅਤੇ ਅਸੀਂ ਉਸ ਵੀਰ ਦਾ ਤੈਅ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਦੀ ਵੀਡੀਓ ਬਣਾ ਕੇ ਸਾਡੇ ਕੋਲ ਪਾਈ ਆ, ਉਹਦਾ ਕੋਟੀ ਕੋਟੀ ਧੰਨਵਾਦ ਆ। ਪਰਮਾਤਮਾ ਉਹਨੂੰ ਲੰਬੀਆਂ ਉਮਰਾਂ ਦੇਵੇ ਤਾਂ ਕਿ ਇਹ ਬੰਦਾ ਆਜ਼ਾਦ ਹੋਇਆ। ਬਾਕੀ ਨਾ ਜੀ, ਬਾਕੀ ਸਾਰੀ ਨਗਰ ਪੰਚਾਇਤ ਕਰ ਲਈ ਜੋ ਵੀ ਕਰੋ ਭੈਣੇ ਤੁਸੀਂ ਸਾਰੇ ਗੱਲ।
फैसला तो यही माफी चलो उन्हें मंगी हैगी पर पूरी खुल के नहीं मंगी खुल के नहीं ना कई दी उस तरह नहीं मंगी इन्हें तो नमोशी का सामना करना पै रहा ना पंचायत नूं वो तो है देखो नहीं चलो साढ़े को भैन पहला तीन चार दिनों जो बाहर गए थे ना कल का इन्होंने रखा से वैस टाइम वो बाय मिसटेक चलो भैन तो मुँह चो निकल के भी अज का रख लियो दोबारा फिर चेंज हो गया प्रोग्राम मिनी अजे बुला लो फिर थानू टाइम दे बैठे असं अज का इसलिए भैन का एको डिसीजन भी असी ती इस मुंडे से परचा करवा कानून इन घट सजा दे वध दे सुनो जी असं ये बेनती कर चुके ऑलरेडी पहले ही भी भाई पंचायत ने साडा उत्ते बहुत साथ दिता है तो हुण उहदे हालात हैगे ने माफी वाले चलो मां ने कृपा की परिवार तो इकट्ठे हो गए चलो इस चीज की ਮਾਫੀ ਤੇ ਦੇਣੀ ਪਊਗੀ ਜੇ ਕੱਲ ਨੂੰ ਇਹਨੂੰ ਉਨੀ 21 ਹੋ ਜਾਂਦੀ ਇਹ ਉੱਤੇ ਬਾਲਣ ਵੀ ਪਾਉਂਦਾ ਕਿ ਖੇਤਾਂ 'ਚ ਸੋਟੇ ਚਲੋ ਫਿਰ ਅਸੀਂ ਵੀ ਉੱਥੇ ਹੈਗੇ ਸੀ ਇੰਨਾ ਵੀ ਨਹੀਂ ਤੇ ਚਲੋ ਪਹਿਲਾਂ ਸਾਨੂੰ ਨਹੀਂ ਪਤਾ ਲੱਗਾ ਸਾਡਾ ਤਾਂ ਦੂਰ ਸੀ ਘਰ ਮੈਨੂੰ ਪਤਾ ਵੀ ਸਾਡੇ ਘਰਾਂ ਤੋਂ ਦੂਰ ਸੀ ਥੋੜਾ ਜਿਹਾ ਸਾਨੂੰ ਨਹੀਂ ਇਸ ਚੀਜ਼ ਬਾਰੇ ਜ਼ਿਆਦਾ ਨਹੀਂ ਜਾਣਕਾਰੀ ਇੰਨਾ ਪਤਾ ਵੀ ਹੈਗਾ ਕਿ ਬੰਦਾ ਹੈਗਾ ਇਹਨਾਂ ਨੂੰ ਪਤਾ ਹੈ ਇੰਨਾ ਨਹੀਂ ਪਤਾ ਵੀ ਆ ਹੀ ਕੁਛ ਦਿਨ ਹੋਣ ਡਿਆ ਚਲੋ ਉਦੋਂ ਸਾਨੂੰ ਪਤਾ ਲੱਗਾ ਅਸੀਂ ਸਾਰਾ ਸਾਥ ਦਿੱਤਾ ਸਾਰਾ ਕੁਝ ਕੀਤਾ ਜੇ ਨਹੀਂ ਗੱਲ ਬਣੀ ਪੁਲਿਸ ਨੂੰ ਫੋਨ ਕੀਤਾ ਇਹਨਾਂ ਨੇ ਕੀਤਾ ਮੈਂ ਵੀ ਕੀਤਾ ਤੇ ਚਲੋ ਐਗਰੀ ਹੋ ਗਏ ਸਾਰੇ सब तो वड्डा मूर्ख बंदा है जिन्हूं पता ही नहीं हैगा कुछ ਗੁਣਸ਼ੁਦਾ ਜਤਿੰਦਰ ਵਰਮਾ ਪੁੱਤਰ ਲੇਟ ਹਰਚਰਨ ਸਿੰਘ ਵਾਸੀ ਨਿਊ ਰਾਜਨਗਰ ਬਸਤੀ ਬਾਵਾ ਖੇਲ ਜਲੰਧਰ ਹੁਲੀਆ ਉਮਰ ਕਰੀਬ 35 ਸਾਲ ਕੱਦ ਕਰੀਬ 5-6 ਰੰਗ ਗੰਦਮੀ ਕਲੀਨ ਸ਼ੇਵ ਸਿਹਤ ਕਮਜ਼ੋਰ ਹੱਥ ਉੱਪਰ ਸ਼੍ਰੀਮਾਨ ਜੀ ਹਾਂਜੀ ਲਿਖਿਆ ਪਿਆ ਜੀ ਓਮ ਲਿਖਿਆ ਹੈ ਕਾਰ ਸਰਦਾਰ ਦੇ ਸੰਬੰਧ ਵਿੱਚ ਲਿਖਿਆ ਜਾਂਦਾ ਹੈ ਕਿ ਸਤੀ ਪਿਆਰੀ ਪੰਤੀ ਲੇਟ ਹਰਚਰਨ ਸਿੰਘ ਵਾਸੀ ਨਿਊ ਰਾਜਨਗਰ ਬਸਤੀ ਬਾਵਾ ਖੇਲ ਜਲੰਧਰ ਹਾਜ਼ਰ ਥਾਣਾ ਆ ਕੇ ਇਤਲਾਹ ਦਿੱਤੀ ਕਿ ਉਹਨਾਂ ਦਾ ਲੜਕਾ ਜਤਿੰਦਰ ਵਰਮਾ ਉਕਤ ਮਿਤੀ 9/9/2014 ਨੂੰ ਸਵੇਰੇ 7 ਵਜੇ ਬਿਨਾਂ ਪੁੱਛੇ ਕਿੱਧਰ ਚਲਾ ਗਿਆ ਜੋ ਦਿਮਾਗੀ ਜਿਸ ਬਾਰੇ ਕਾਫੀ ਭਾਲ ਕੀਤੀ ਗਈ ਪਰ ਉਸ ਬਾਰੇ ਕੋਈ ਪਤਾ ਨਹੀਂ ਲੱਗਾ ਜੋ ਇਸ ਸੰਬੰਧੀ ਰਫਟ ਨੰਬਰ 1-10-4 ਦਰਜ ਰੁਜਵਾਨਾ ਕੀਤੀ ਰੋਜ਼ਨਾਮਚਾ ਕੀਤਾ ਕੀਤੀ ਗਈ ਹੈ ਸੰਬੰਧੀ ਕੋਈ ਸੂਚਨਾ ਮਿਲੇ ਜਾਂ ਹੋਵੇ ਤਾਂ ਹੇਠਾਂ ਲਿਖੇ ਨੰਬਰ 'ਤੇ ਆ ਨੰਬਰ ਦਿੱਤਾ ਪਿਆ ਜੀ ਮੁੱਖ ਅਫਸਰ ਸਾਰਾ ਦਿੱਤਾ ਪਿਆ ਜੀ ਹਾਂਜੀ ਥਾਣਾ ਬਸਤੀ ਹਾਂਜੀ देखो डंगर पशु मेरी तो भैन रोई जांदी उदन दी ਉਪਰ ਵਾਲਾ
ਪਰ ਜੋ ਸਾਡਾ ਸਰੂਗਾ ਸੀ ਕਰਾਂਗੇ ਮੈਂ ਵੀ ਇੱਥੇ ਹੀ ਰਹੀ ਆ ਜਦੋਂ ਆ ਵੀਡੀਓ ਦੇਖੀ ਆ ਨਾ ਮੀ ਭੈਣ ਜਿਹਦੀ ਵੀਡੀਓ ਦੇਖੀ ਨਾ ਕਸਮ ਵਾਲੀ ਗੱਲ ਸਾ ਮੈਂ ਤਾਂ ਦੇਖ ਹੀ ਨਹੀਂ ਹੋਈ ਵੀਡੀਓ ਦੇਖ ਕੇ ਨਾ ਮੇਰਾ ਬੱਚੇ ਮੇਰਾ ਹਸਬੰਡ ਸੁੱਤੇ ਪਏ ਸੀ ਮੈਂ ਰਾਤ ਨੂੰ ਹੋ ਕੇ ਲੈ ਕੇ ਰੋਈ ਆ ਕਿ ਮੈਂ ਦੁੱਖ ਦੱਸਿਆ ਨਹੀਂ ਮੇਰਾ ਦੁੱਖ ਮੈਂ ਆਪ ਨੇ ਜਿੱਠਿਆ ਆ ਮੇਰੇ 6 ਵਜੇ ਮੈਂ ਉੱਠੀ ਆ ਮੇਰੇ ਬੱਚੇ ਮੈਂ ਤਿਆਰ ਕੀਤੇ ਆ ਤੇ ਮੈਂ ਫੋਨ ਨੰਬਰ ਲੱਭੇ ਨੇ ਦੋਵਾਂ ਦਿਨਾਂ ਚ ਜਦੋਂ ਦਾ ਪਤਾ ਲੱਗਿਆ ਤਿੰਨਾਂ ਦਿਨਾਂ ਚ ਐਂਟਰ ਕੀਤੇ ਆ 4 ਘੰਟੇ ਜਿਹੜਾ ਮੈਂ ਸੁੱਤੀ ਆ ਨਾ ਮੇਰੇ ਸਿਰ ਦੀਆਂ ਦਸਾਂ ਫਟਦੀਆਂ ਪਈਆਂ ਸੀ ਭਾਈ ਜਰਮਨ ਤੋਂ ਆਣਾ ਕਿੰਨਾ ਔਖਾ ਆ ਬੰਦਾ ਉਸੇ ਟਾਈਮ ਆਇਆ 14 ਚ ਮੇਰਾ ਨਹੀਂ 12 ਚ ਗਈ ਆ ਭਾਈ ਹੁਣੀ 13 ਚ ਇਹ ਚਲਾ ਗਿਆ 14 ਚ ਮੇਰਾ 34 ਸਾਲ ਦਾ ਭਰਾ ਮਰ ਗਿਆ 16 ਚ ਮੇਰੀ ਸੱਸ ਮਰੀ 17 ਚ ਮੇਰੀ ਮਾਂ ਮਰੀ 18 ਚ ਮੇਰਾ ਘਰ ਵਿਕ ਗਿਆ 2020 ਚ ਮੇਰਾ ਸੋਹਰਾ ਬੁਰਾ ਹੋ ਗਿਆ ਮੈਂ ਹਰ ਸਾਲ ਸੀਵਾ ਸਿੱਖਿਆ ਆ ਮੇਰੇ ਕੋਲ ਤਾਂ ਕਿਸੇ ਦਾ ਦੁੱਖ ਕਿਰੋਂਦੇ ਆ ਨਾ ਤੋਂ ਜਿਹੜੇ ਲੈਣ ਆਏ ਆ ਤੁਸੀਂ ਉਹਨਾਂ ਵੀਰਾਂ ਨੂੰ ਕਿੱਦਾਂ ਉਹਨਾਂ ਤੇ ਹਾਵੀ ਹੋਏ ਆ ਕਿੰਨਾ ਗਲਤ ਬੋਲੇ ਆ ਉਹਨਾਂ ਨੇ ਕੀ ਲੈਣਾ ਸੀ ਇਹਦੇ ਕੋਲ ਜ਼ਮੀਨ ਸੀਗੀ ਇਹਦੇ ਕੋਲ ਪੈਸਾ ਸੀਗਾ ਮੁੱਖਾ ਦੀ ਬੇਇੱਜ਼ਤੀ ਤੂੰ ਉਹਨਾਂ ਦੀ ਕਰਵਾਣ ਲੈ ਕੇ ਤੁਰਿਆ ਮੁੱਖਾ ਦੀ ਬੇਇੱਜ਼ਤੀ ਦੇਖੋ ਮੇਰੀ ਗੱਲ ਸੁਣ ਨਹੀਂ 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 ਬਾਈ ਉਧਰ ਬਹਿ ਜਾ ਮਿੱਤਰ ਦੇਖ ਲੈ ਗੱਲ ਸੁਣ ਨਾ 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 ਨਹੀਂ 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 ਮਾਫੀ ਦੇ ਆਪਾਂ ਨੂੰ ਚਾਹੀਦੀ ਹੈ ਉਹ ਮਿੱਤਰ ਬਹਿ ਜਾ ਵੀਰ ਉਹ ਮੈਂ ਕਹਿੰਦਾ ਮੇਰੇ ਬਾਈ ਤੂੰ ਬਹਿ ਉੱਥੇ ਵੀਰ ਬਹਿ ਜਾ ਐਵੇਂ ਉਹ ਦਿਮਾਗ ਅੱਗੇ ਬਹੁਤ ਸੋਰ ਸਾਨ ਘੁੰਮਿਆ ਆ ਤੂੰ ਬਹਿ ਉੱਥੇ ਮੇਰਾ ਬਾਈ ਦੇਖ ਮਾਫੀ ਤੈਨੂੰ ਮਾਫੀ ਥੋੜੀ ਕਿਹਾ ਤੈਨੂੰ ਮੰਗਣ ਨੂੰ ਨਾ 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 ਤੂੰ ਹੁਣ ਮਾਫੀ ਮੰਗਣ ਡਿਆ ਤੂੰ ਪਰਛਾਵਾਂ ਦੇ ਨਾਲ ਬੈਠੇ ਮੈਂ ਇੱਥੇ ਰਾਣਾ ਤੂੰ ਚਾਹ ਪਾਣੀ ਪੀ ਚਾਹ ਮਗਾਓ ਇਹਦੇ ਲਈ ਬੀਰ ਲਈ ਤੈਨੂੰ ਚਾਹ ਚੂਪ ਲਾਓ ਇਹਨੂੰ ਯਾਰ ਰੂਹੇ ਹੋ ਕੇ ਜਾ ਤੂੰ ਇਹਨੂੰ ਚਾਹ ਚੂਪ ਲਾਓ ਇਹਨੂੰ ਜਿਹੜਾ ਤੈਨੂੰ ਆਪਣੇ ਵੱਲੋਂ ਮਾਫ ਕੀਤਾ ਤੈਨੂੰ ਸਜ਼ਾ ਸਰਕਾਰ ਦੇਊਗੀ ਅਸੀਂ ਨਹੀਂ ਦੇਣਾ ਉਹਦੇ ਲਾਗੇ ਨਾ ਲੱਗੀ ਪਰਛਾਵਾਂ ਨਾ ਪਾਈ ਸਾਡਾ ਬੰਦਾ ਨਾ ਡਰਾ ਦੇ ਬੜੀ ਉਹਨੇ ਹੋਕਿਆਂ 'ਚ ਜ਼ਿੰਦਗੀ ਕੱਟੀ ਉਹਨੇ ਬੜੇ ਸਾਲ ਕੱਟੇ ਤੇਰੇ ਕੋਲ ਐਦਾਂ ਨਹੀਂ ਉਹ ਦੇਖੋ ਉਹ ਕਹਿੰਦਾ ਉਹਨੂੰ ਲੱਗਾ ਕਿ ਇਹਨੂੰ ਕੁਝ ਕਹਿਣ ਲੱਗੇ ਆ ਉੱਠ ਗਿਆ ਨਾ ਨਾ ਇਹਨੂੰ ਨਾ ਕੁਝ ਕਹੋ ਕਹਿੰਦਾ ਉਹਦਾ ਦਿਲ ਦੇਖ ਵਰਮਾ ਜੀ ਆਪਣੇ ਇਹਦੇ ਤੇ ਪਰਚਾ ਦਾ ਕਰਾਉਣਾ ਲੈ ਲਓ ਕੀ ਕਹਿ ਰਿਹਾ ਰਹਿੰਦੀ ਓ ਬਾਈ ਯਾਰ ਗਿਆ ਯਾਰ ਦੇਖਾ ਦੇਖ ਓਏ ਆ ਬਈਆ ਦੇਖ ਆ ਦੇਖ ਆ ਦੇਖ ਆ ਦੇਖ ਮੈਂ ਪੁੱਛਿਆ ਮੈਂ ਕਿਹਾ ਵਰਮਾ ਜੀ ਵੀ ਇੱਥੇ ਪਰਚਾ ਦਰਜ ਕਰਾਉਣਾ ਹੈਗਾ ਨਾ ਜੀ ਓ ਯਾਰ ਭਾਜੀ ਅਸੀਂ ਖੜੇ ਹੋਏ ਇਹ ਖੜਾ ਹੋ ਗਿਆ ਇਹਨੂੰ ਲੱਗਾ ਵੀ ਇਹਨੂੰ ਕੁੱਟਣ ਲੱਗੇ ਆ ਵੀ ਉਹ ਨਾ ਨਾ ਕਹਿੰਦੇ ਇਹਨੂੰ ਕੁਛ ਨਾ ਕੋ ਇਹ ਪੈਰੀ ਹੱਥ ਲਾਣ ਲੱਗਾ ਸੀ ਅਸੀਂ ਪਿੱਛੇ ਕਰਤਾ ਪਹਿਲਾਂ ਤਾਂ ਉੱਠਿਆ ਨਹੀਂ ਉਹ ਹਾਂਜੀ ਹਾਂਜੀ ਉਹ ਭਾਜੀ ਜ਼ਬਰਦਸਤੀ ਧੱਕੇ ਨਾਲ ਇਹਨੂੰ ਇੱਥੇ ਤੱਕ ਲੈ ਕੇ ਆਏ ਤੇ ਉਹਨੂੰ ਲੱਗਾ ਵੀ ਇਹਨੂੰ ਕੁੱਟਣ ਲੱਗੇ ਆ ਤੇ ਅਸੀਂ ਕਿਹਾ ਤੂੰ ਪਿੱਛੇ ਹੋ ਜਾ ਹੁਣ ਡੈਡੀ ਦਾ ਵੀ ਹੋਇਆ ਬੱਚੇ ਵੀ ਹੋਏ ਨੇ ਜਦੋਂ ਆਪਾਂ ਉਹਦਾ ਕਰਕੇ ਨਹੀਂ ਹੋਏ ਨੇ ਹੁਣ ਪਰ ਉਹ ਬੰਦੇ ਨੂੰ ਉੱਥੋਂ ਡੈਡੀ ਨੇ ਬੱਚਾ ਦਿੱਤਾ ਤੇ ਜੇ ਅਸੀਂ ਇਹਦੇ ਪਰਚਾ ਜਿੰਨਾਂ ਦੇ ਮਾਪੇ ਨਹੀਂ ਹੁੰਦੇ ਉਹ ਵੀ ਬੱਚੇ ਪਾਲਦੇ ਹੀ ਆ ਨਾ ਇਹਨੇ ਵੀ ਬਿਨਾ ਮਾਪੇ ਤੋਂ ਸਮਝਿਆ ਸੀ ਨਾ ਇਹ ਵੀ ਪਾਲਦਾ ਹੀ ਪਿਆ ਸੀ ਨਾ ਕਿੱਦਾਂ ਕਿੱਦਾਂ ਦੇਖੋ ਜੀ ਪੰਜ ਸਾਹਿਬ ਆਪਾਂ ਸਾਰੇ ਜ਼ਮੀਨਾਂ ਜਾਇਦਾਦ ਤਾਂ ਕਾਦੀਆਂ ਕਾਦੀਆਂ ਜੀ ਇਹ ਗੱਲੋਂ ਨਹੀਂ ਆ ਬੰਦਿਆਂ ਤਾਂ ਇਦਾਂ ਕਰ ਰਹੇ ਆ ਅਸੀਂ ਇੰਨੀ ਕਿ ਜਿਆਦੀ ਇਲਾਕੇ ਦੇ ਵਿੱਚ ਬੀਤੀ ਹੋ ਗਈ ਬਾਹਰੋਂ ਤੱਕ ਸਾਡਾ ਲੋਈ ਨਹੀਂ ਲੱਗਦੀ ਇਹਨਾਂ ਨੂੰ ਇੱਜ਼ਤ ਸ਼ਰਮਾ ਇਹ ਇੱਜ਼ਤ ਵਾਲੇ ਬੰਦੇ ਹੈ ਹੀ ਨਹੀਂਗੇ ਇਹ ਇੱਜ਼ਤ ਵਾਲੇ ਬੰਦੇ ਹੁੰਦੇ ਤਾਂ ਇੱਥੋਂ ਤੱਕ ਗੱਲ ਪਹੁੰਚਦੀ ਨਾ ਮਾਰੇ ਦਾ ਹੱਥ ਤਾਂ ਬਹੁਤ ਵੱਡਾ ਨਾ ਬੰਦਾ ਲੱਭਣ ਵਾਸਤੇ ਉਹਦੇ ਭਰਾ ਖੜੇ ਕੀਤੇ ਉਹ ਬਾਈ ਬਾਪੂ ਜੀ ਮੇਰੀ ਗੱਲ ਸੁਣੋ ਮਾਫੀ ਨਹੀਂ ਮਾਫੀ ਚਾਹੀਦੀ ਨੀ ਸਾਨੂੰ ਅਸੀਂ ਮਾਫੀ ਤੱਕ ਮੰਗਣੀ ਮਾਫੀ ਬੰਦੇ ਤੇਰੇ ਨਾਲ ਆਏ ਕਚਰਾ ਤੂੰ ਕੋਈ ਗੱਲ ਨੀ ਕੋਈ ਗੱਲ ਨੀ ਬਹਿਣ ਦੋ ਇਹਨੂੰ ਵਧੀਆ ਤਰੀਤੀ ਨਾਲ ਬਹਿਣ ਦੋ ਬਾਈ ਮੇਰੀ ਗੱਲ ਸੁਣ ਹੁਣ ਇੱਥੇ ਬਹਿ ਜਾ ਦੇਖ ਗੁੱਸਾ ਨਹੀਂ ਆਇਆ ਮੇਰੀ ਗੱਲ ਦਾ ਬਾਈ ਬਾਈ ਦੇਖ ਮੇਰੀ ਗੱਲ ਸੁਣ ਦੇਖ ਮੇਰੀ ਗੱਲ ਸੁਣ ਬਾਈ ਮੇਰੀ ਗੱਲ ਸੁਣ ਗੁੱਸਾ ਨਹੀਂ ਹੈਗਾ ਤੂੰ ਬਹਿ ਜਾ ਆਰਾਮ ਨਾਲ ਉਹਦੇ ਲਾਗੇ ਨਹੀਂ ਬਹਿਣਾ ਤੈਨੂੰ ਮੈਂ ਕਹਿਣ ਦੇਣਾ ਬਸ ਤੂੰ ਬਹਿ ਮੇਰਾ ਵੀਰ ਉੱਥੇ ਬਸ ਗੱਲ ਖਤਮ ਹੈ ਕਿੱਥੇ ਲਾਉਂਦਾ ਹੁੰਦਾ ਸ਼ੰਗਰ ਕਲੇਜਾ ਫਟਦਾ ਆਈ ਭਰਾ ਆਈ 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 ਮਾੜਾ ਚੱਕੇ ਆਈ ਭਰਾ ਆਈ ਮਾੜਾ ਆਈ ਮਾੜਾ ਜਿਹਾ ਇੱਥੇ ਆ ਜਾ ਤੂੰ ਰੋਣਾ ਨਾ ਆਪਣੀ ਭੈਣ ਨੂੰ ਰੋਣਾ ਨਾ ਵੀ ਉਹਦੇ ਉਹ ਉਦਾਂ ਦੀ ਰੋਣ ਨੀ ਬਚੇ ਰੋਣਗੇ ਥੱਪੜ ਲਾ ਦੇ ਛੱਡ ਦੇ ਕੰਨ ਦੇ।
वर्मा जी ने बंदा पकड़ लो यार ना छोड़ दो बंदा पकड़ दो हां जी छोड़ना छोड़ना इनानु छोड़ दो इनानु नहीं अच्छा हां जी जाना अपने घर नहीं पोस को जावे आओ पोस को जाना चाहिए ना जेडे डंडा काम करदे मारदे है ना किसे नु क्यों मारदे है ना ਨੇ ਪੁਲਿਸ ਤਾਂ ਨਹੀਂ ਪੁਲਿਸ ਦੇਣਾ ਨੂੰ ਨਹੀਂ ਨਹੀਂ ਦੇਣਾ ਸ਼ਰਮ ਕਰ ਲੈ ਹੁਣ ਵੀ ਥੋੜੀ ਜੀ ਹਾਂ ਜੀ ਇਹ ਦੱਲਿਆ ਮੇਰਾ ਭਰਾ ਮੇਰੇ ਨਾਲ ਥੋੜੀ ਪਲੀਜ਼ ਹਨਾ ਤੁਸੀਂ ਤਾਂ ਲੱਡਾ ਬੜੋ ਰਹੀ ਰਹੋ ਇਹਦੇ ਤੋਂ ਨਹੀਂ ਕੋਈ ਨਾ ਹੀ ਹਨਾ ਮੈਂ ਤੇਰੇ ਸਾਰੇ ਲੱਗਦਾ ਹਨਾ ਤੇਰੇ ਮਾਸਾ ਨੇ ਯਾਰ ਇੰਨਾ ਹੀ ਬੜਾ ਤੇਰੇ ਤੁਸੀਂ ਜਾਂਦੇ ਰਹੇ ਨਾ ਤੁਸੀਂ ਜਾਂਦੇ ਰਹੇ ਤੁਸੀਂ ਤਾਂ ਦੇਖਦੇ ਰਹੇ ਤੁਸੀਂ ਹਟਾ ਲੈਣੇ ਜੇ ਆ ਹੁਣ ਰੋਣਾ ਇਹਦੇ ਲਈ ਆਇਆ ਹੁੰਦਾ ਨਾ अपने बंदे करके कड़न दे आपां अपने बंदे करके साडे बंदे नूं कुछ ना हुण होवे अपने बंदे करके दो मगरमच्छ वाले आंथू अथरू ना कड्डो मेरा वीर पता की गल है की मेरा भाई मैं ताडे मूहरे बेनती करदा मेरा वीर पता की देखो असीं देखो मेरा भाई पता क्यों सारा कुछ तुहानू पता सीगा माड़ा मोटा इन आख दे यार कोई कपड़ा लीड़ा दे दो यार इन्नी ठंड पिछे निकल गई इन्नी ठंड निकली कपड़ा लीड़ा दे दो कोई मंजना बिस्तरा दे दो यार भाई सामना होना के नहीं होना मैं रब को जाके रोई हां जदों रब को बंदा रोवे ना ओदा फैसला रब करदा है जाके देखी गया मार नहीं रहा तेरे हेलो तेन देखा कि मारे हुए तेरे मार नहीं रहा तेरी मुड़ के तू मारी जाता थी ओ भी नहीं तेरे मार रहा चारा इस तू बाद घंटा इन सानू दे दो फिर ताही काम करूगा भले मान सा भी तेन बख्श रहे दूजी पंचायत जी तेरे नाल खड़े ने उरे नहीं अगला कहिंदा सानू की रोड़ा खड़न दी हाथ जोड़े ने उन्होंने अखा भर लिया अगे तो ना किसी नाल करी तारा तेरी नजर देख देख के तू है किस दुनिया का आया बंदा आ मेरे को लफ्ज मुके हुए मैं तेन बोल नहीं सकी सिर्फ ओ दो बंदिया करके ओ जेड़े बैठे ना उस जगह ते ओना करके मेनू होर किसी ना कोई मतलब नहीं तेरे बच्चिया ना तेरे परिवार ना मेनू कोई मतलब नहीं मैं किसी की गल ते फोले जी चाड़े सिर्फ भाजी करके जेड़े भाजिया ने इनू छड़ाया पाल भाजी ए पूरी टीम ने ते और सिर्फ तुहाडे करके के उन्हां ने हाथ जोड़े ओ केड़ो का तो रोन तेरिया करनिया भरनिया ओ का तो हाथ जोड़न पता थोनू है वेरी गुड
ਕੀ ਮਤਲਬ ਦੁਕਾਨ ਕਰਾ ਦੀ ਤੇਰੀ ਹੁਣ ਨਹੀਂ ਇਹ ਜਿਹੜੇ ਇਹ ਚੈੱਕ ਹੈ ਸਾਰੇ ਇੱਥੇ ਜਿਹੜੇ ਇਹਦੇ ਵਰਗੇ ਭੈਣ ਭਰਾ ਬੈਠੇ ਹੈ ਇਹ ਉਹਨਾਂ ਦੀ ਸੇਵਾ ਵਿੱਚ ਦਿੱਤੇ ਜਾਣਗੇ गोलक च जाऊगा गुरु घरे गुरु घर गोलक च जाऊगा ए लंगर छकन गे ए वर्गे भैन भरा जेडे इत्थे रह रहे ने माड़े हालात बैठे ने काम आवे गुरु घर बन रहा है ਉਹ ਹਮੇਸ਼ਾ ਹੀ ਸਾਨੂੰ ਸੰਗਤ ਇੰਨੀ ਸਪੋਰਟ ਕਰਨ ਵਾਲੀ ਆ ਸਾਰੇ ਭਰਾ ਸੁਣਨ ਵੀ ਜਿਨ੍ਹਾਂ ਦੀ ਗਿਣਤੀ ਬਹੁਤ ਵੱਡੇ ਪੱਧਰ 'ਤੇ ਵੱਧ ਗਈ ਜੀ ਕਈ ਲੱਖ ਬੰਦਾ ਭੈਣੇ ਉਹਦੇ ਡੋਨੇਸ਼ਨ ਤੁਹਾਡੇ ਵਰਗੇ ਦੇਣਾ ਚਾਹੁੰਦੇ ਨੇ ਅਗਲਾ ਕਹਿੰਦਾ ਅਸੀਂ ਉਰੇ ਦਾਨ ਕਰਨਾ ਚਾਹੁੰਦੇ ਹਾਂ ਸਾਡਾ ਮਕਸਦ ਕੀ ਹੁੰਦਾ ਅਸੀਂ ਚੱਲਣਾ ਚਾਹੁੰਦੇ ਹਾਂ ਭੈਣੇ ਸਭ ਕਈ ਸਦੀਆਂ ਤੱਕ ਇਸ ਕਾਰਜ ਨੇ ਚੱਲਣਾ ਜੀ ਇਹ ਤਾਂ ਹੈ ਨਹੀਂ ਵੀ ਇੱਕ ਦੋ ਦਿਨ ਦਾ ਜੀ ਹਾਂਜੀ ਇੱਕ ਦੋ ਦਿਨ ਦਾ ਤਾਂ ਹੈ ਨਹੀਂ ਕਾਰਜ ਹੈ ਨਾ ਭੈਣੇ ਇਹ ਤਾਂ ਉਰੇ 10-15 ਹਜ਼ਾਰ ਬੰਦੇ ਦਾ ਵੀ ਘਰ ਬਣੂਗਾ ਜੀ ਸਾਨੂੰ ਸੰਗਤ ਕੀ ਆ ਜੀ ਸਾਡੀ ਮੰਗ ਸੰਗਤ ਤੋਂ ਵੀ ਸਾਡੇ ਕੋਲ ਆਵੇ ਕੋਈ ਵੀ ਇਨਸਾਨ ਸਾਨੂੰ ਚੀਜ਼ ਡੋਨੇਟ ਕਰ ਸਕਦਾ ਬੰਦਾ ਕੋਈ ਇੱਟਾਂ ਰੇਤਾ ਬਜਰੀ ਸਮਿੰਟ ਸਰੀਆ ਰਾਸ਼ਨ ਕੱਪੜਾ ਦਵਾਈਆਂ ਜੋ ਵੀ ਸਾਨੂੰ ਲੋੜ ਆ ਜੇ ਹੁਣ ਇਸ ਟਾਈਮ ਅਸੀਂ ਮਾਰਕੀਟ ਦੇ ਵਿੱਚ 8-9 ਲੱਖ ਰੁਪਏ ਅਸੀਂ ਦੇਣਾ ਜੀ ਉਧਾਰ ਆ ਸਾਡੇ ਸਿਰ ਅਸੀਂ ਦੋਨੇ ਲੈਂਟਰ ਇਕੱਠੇ ਪਾਏ ਨੇ ਸਰੀਏ ਦੇ ਰਹਿੰਦੇ ਨੇ ਜੀ ਸਰੀਏ ਲਿੱਤਾ ਦੀ 14-15 ਲੱਖ ਦਾ ਸਰੀਆ ਰਹਿੰਦਾ 3 ਲੱਖ ਰੁਪਏ ਦਵਾਈਆਂ ਦੇ ਰਾਸ਼ਨ ਇੱਦਾਂ ਸਾਡਾ ਕਾਰ ਚੱਲੀ ਜਾਂਦਾ ਕਦੇ ਦੇਣੇ ਹੁੰਦੇ ਨੇ ਕਦੇ ਲੈਣੇ ਹੁੰਦੇ ਨੇ ਜੀ ਤੁਸੀਂ ਸਾਨੂੰ ਚੀਜ਼ ਇਹਦੀ ਦਬਾ ਸਕਦੇ ਹੋ ਕੋਈ ਤੁਸੀਂ ਦੇਖਿਆ ਸੰਗਤ ਜੀ ਸਾਰਾ ਜਿਹੜਾ ਇਹ ਮਸਲਾ ਸੀ ਇਹ 2 ਘੰਟਿਆਂ ਦੀ ਜਿਹੜੀ ਵਿਚਾਰ ਤੋਂ ਬਾਅਦ ਉੱਧਰ ਨਗਰ ਪੰਚਾਇਤ ਔਰ ਉੱਧਰ ਜਿਹੜਾ ਪਰਿਵਾਰ ਜਿਹੜਾ ਜਤਿੰਦਰ ਵਰਮਾ ਜੀ ਦਾ ਨਾਲ ਭੈਣ ਉਹਨੇ ਸਾਰੇ ਦਾ ਜਿਹੜਾ ਇਹ ਗੱਲ ਹੋਈ ਆ ਦੋਨੇ ਪਰਿਵਾਰਾਂ ਦੀ ਬਹਿ ਕੇ ਗੱਲ ਹੋ ਗਈ ਜੀ ਔਰ ਅਸੀਂ ਵੀ ਬਹੁਤ ਹੀ ਦਖਲਅੰਦਾਜ਼ੀ ਨੇ ਦਿੱਤੀ ਵੀ ਜਿੱਦਾਂ ਦੋਨੇ ਪਰਿਵਾਰਾਂ ਦਾ ਮਨ ਆ ਜਿਹੜਾ ਉੱਦਾਂ ਹੀ ਕਰਨਾ ਪਰ ਹੁਣ ਇਸ ਨਤੀਜੇ 'ਤੇ ਪਹੁੰਚੇ ਨੇ ਜੀ ਪੰਚਾਇਤ ਵੱਲੋਂ ਇਹ ਬੇਨਤੀ ਆ ਵੀ ਸਾਡੇ ਬੱਚੇ ਦੇ ਜਿਹੜਾ ਉਹਨੂੰ ਸੌਰੀ ਉਹਨੂੰ ਮਾਫੀ ਦਿੱਤੀ ਜਾਵੇ ਠੀਕ ਆ ਉਹਨੇ ਕ੍ਰਾਈਮ ਕੀਤਾ ਉਹਨੇ ਗੁਨਾਹ ਕੀਤਾ ਪੰਚਾਇਤ ਨੇ ਵੀ ਬੜਾ ਨਿਮਰਤਾ ਦੇ ਨਾਲ ਇਹ ਜਿਹੜਾ ਮਸਲੇ ਨੂੰ ਨਿਬੇੜਿਆ ਔਰ ਉਹ ਭੈਣ ਉਹਨਾਂ ਦੀ ਜਿਹੜੀ ਰਹਿਮ ਦੀ ਲਈ ਆ ਸਭ ਤੋਂ ਵੱਡੀ ਗੱਲ ਆ ਜੋ ਵੀਰੇ ਤੁਸੀਂ ਵੀ ਆਓ ਪਲੀਜ਼ ਭੈਣੇ ਆ ਜੋ ਸਭ ਤੋਂ ਵੱਡੀ ਗੱਲ ਆ ਇੱਥੇ ਕਿਉਂਕਿ ਮਾਫ਼ ਕਰਨ ਵਾਲਾ ਬੰਦਾ ਵੱਡਾ ਹੁੰਦਾ ਸਰਪੰਚ ਸਾਹਿਬ ਆ ਜੋ ਮਾਫ਼ ਕਰਨ ਵਾਲਾ ਬੰਦਾ ਸਭ ਤੋਂ ਵੱਡਾ ਹੁੰਦਾ ਜਿਹੜਾ ਕਿਸੇ ਨੂੰ ਮਾਫ਼ੀ ਦਿੰਦਾ ਦਰਅਸਲ ਇਹਨਾਂ ਨੇ ਇਹਨਾਂ ਦਾ ਬੜੱਪਣਾ ਬਾਕੀ ਜਤਿੰਦਰ ਵਰਮਾ ਜੀ ਦਾ ਇੱਥੇ ਇੱਕ ਹੋਰ ਬਹੁਤ ਵੱਡੀ ਗੱਲ ਆ ਜੀ ਜਿਹੜੀ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜੀ ਜਿਹੜੀ ਜਿਹੜਾ ਜਿਹੜੀ ਇਸ ਜਤਿੰਦਰ ਵਰਮਾ ਜੀ ਦੀ ਕਿਰਤ ਕਮਾਈ ਦੇ ਵਿੱਚੋਂ ਜਿਹੜੀ ਮਾਇਆ ਸੀਗੀ ਜੀ ਉਹ ਇਹਨਾਂ ਚੈੱਕਾਂ ਦੇ ਰੂਪ ਦੇ ਵਿੱਚ ਆ ਜੀ ਉਹ 2.5 ਲੱਖ ਰੁਪਈਆ ਜਿਹੜਾ ਇਹਨਾਂ ਦੀ ਕਿਰਤ ਕਮਾਈ ਦਾ ਜਿਹੜਾ ਹਿਸਾਬ ਆ ਜੀ ਪਰ ਇੱਥੇ ਇੱਕ ਜਿਹੜੀ ਵੱਡੀ ਗੱਲ ਇੱਕ ਇਹ ਵੀ ਆ ਜੀ ਪਰਿਵਾਰ ਨੇ ਫੈਸਲਾ ਕੀਤਾ ਇਹਨਾਂ ਦੇ ਬ੍ਰਦਰ ਖੜੇ ਨੇ ਨਾਲ ਇਹਨਾਂ ਦੀ ਸਿਸਟਰ ਨੇ ਔਰ ਨਾਲ ਉਸ ਪਿੰਡ ਤੋਂ ਜਸਤਰਵਾਲ ਪਿੰਡ ਤੋਂ ਪੰਚਾਇਤ ਸਰਪੰਚ ਸਾਹਿਬ ਖੜੇ ਨੇ ਔਰ ਇਹਨਾਂ ਨੇ ਭੈਣ ਉਹਨਾਂ ਨੇ ਕਿਹਾ ਵੀ ਅਸੀਂ ਮਾਇਆ ਜਿਹੜੀ ਜਿਹੜੀ ਜਤਿੰਦਰ ਵਰਮਾ ਵੀਰ ਨੇ ਆਪਣੀ ਉੱਥੇ ਕਮਾਈ ਆ ਜਿਹੜੀ ਇਹ ਮੰਨ ਲੈਂਦੇ ਹਾਂ ਵੀ ਉਹ ਸੰਸਥਾ ਨੂੰ ਡੋਨੇਟ ਕਰਨਾ ਚਾਹੁੰਦੇ ਹਾਂ ਜੀ ਹੁਣ ਅੱਗੇ ਸੰਸਥਾ ਨੇ ਕੀ ਕਿਹਾ ਜੀ ਵੀ ਤੁਸੀਂ ਸਾਨੂੰ ਇਹਦੀ ਕੋਈ ਚੀਜ਼ ਡੋਨੇਟ ਕਰ ਸਕਦੇ ਇਹਦੇ ਵਿੱਚੋਂ ਭੈਣ ਉਹਨਾਂ ਨੇ ਸਾਨੂੰ 1,25,000 ਰੁਪਏ ਦੀਆਂ ਦਵਾਈਆਂ ਦੀ ਸੇਵਾ ਕੀਤੀ ਆ ਜੀ ਹੁਣ ਆਪ ਜਾ ਕੇ ਉੱਥੇ ਕਰਕੇ ਆਉਣਗੇ ਜੀ ਦੂਜੀ ਜਿਹੜਾ ਹੋਰ ਮਟੀਰੀਅਲ ਦਾ ਸਮਾਨ ਆ ਉਹ ਵੀ ਭੈਣ ਉਹਨੇ ਆਪਣੇ ਹੱਥੀਂ ਸੇਵਾ ਕਰਕੇ ਆਉਣਗੇ ਦਰਅਸਲ ਸਾਡੀ ਇਹ ਸੀ ਵੀ ਪਰਿਵਾਰ ਰੱਖ ਲਵੇ ਪਰ ਪਰਿਵਾਰ ਦਾ ਇਹ ਸੀਗਾ ਹੋਰ ਇੱਥੇ ਇੱਕ ਗੱਲ ਹੋਰ ਦੇਖੋ ਪਰਿਵਾਰ ਆਪਦੇ ਵੱਲੋਂ ਵੀ ਹੋਰ ਸੇਵਾ ਉਰੇ ਜਿਹੜੀ ਇਹਨਾਂ ਨੇ ਕਿਹਾ ਵੀ ਅਸੀਂ ਹੋਰ ਇਹਨਾਂ ਤੋਂ ਬਿਨਾਂ ਵੀ ਜਿਹੜੀ ਦਸਵੰਧ ਦੀ ਸੇਵਾ ਸੁਸਾਇਟੀ ਨੂੰ ਕਰਨਾ ਚਾਹੁੰਦੇ ਹਾਂ ਇਹ ਅਸਲ ਇਹ ਗੱਲ ਨੇ ਸ਼ਾਇਦ ਤੁਹਾਨੂੰ ਝੰਝੋੜ ਕੇ ਰੱਖ ਦੇਣਾ ਵੀ ਇੱਕ ਰਹਿਮਦਿਲੀ ਜਿਹੜੀ ਇੱਥੇ ਪਰਿਵਾਰ ਨੇ ਦਿਖਾਈ ਆ ਇਹ ਬਹੁਤ ਘੱਟ ਇਨਸਾਨਾਂ ਦੇ ਵਿੱਚ ਪਾਈ ਜਾਂਦੀ ਆ ਔਰ ਦਿਲੋਂ ਧੰਨਵਾਦ ਸਾਰੇ ਭੈਣ ਭਰਾਵਾਂ ਦਾ ਔਰ ਬਾਕੀ ਪੰਚਾਇਤ ਖੜੀ ਆ ਜੀ ਅਸੀਂ ਹੋਰ ਵੀ ਕਹਾਂਗੇ ਆਪਣੇ ਆਲੇ ਦੁਆਲੇ ਕਿਤੇ ਵੀ ਪੰਚਾਇਤਾਂ ਦੇ ਵਿੱਚ ਇੱਦਾਂ ਦੀ ਕੋਈ ਪਿੰਡਾਂ 'ਚ ਪ੍ਰੋਬਲਮ ਆ ਸਾਡੀ ਬੇਨਤੀ ਆ ਪਹਿਲਾਂ ਤਾਂ ਪੰਚਾਇਤਾਂ ਨਿਬੇੜਨ ਜੇਕਰ ਸਾਡੀ ਕਿਤੇ ਲੋੜ ਪੈਂਦੀ ਆ ਸਾਡਾ ਪੰਚਾਇਤਾਂ ਵੀ ਜ਼ਰੂਰ ਸਾਥ ਦੇਣ ਤਾਂ ਜੋ ਆਪਾਂ ਇਸ ਚੀਜ਼ ਦਾ ਹੱਲ ਲੱਭ ਸਕੀਏ ਇਹ ਆਪਾਂ ਨੂੰ ਵੀਡੀਓ ਨਾ ਬਣਾਉਣੀਆਂ ਪਿਆ ਕਰਨ ਆਪਾਂ ਇਹਦਾ ਪੱਕਾ ਹੱਲ ਲੱਭੀਏ ਜੇ ਕਿਸੇ ਪਿੰਡ ਦੇ ਵਿੱਚ ਇੱਦਾਂ ਦੇ ਵੀਰ ਨੇ ਆਪਾਂ ਇਕੱਠੇ ਹੋ ਕੇ ਉਹਨਾਂ ਨੂੰ ਜਿਹੜਾ ਪਿੰਡੋ ਪਿੰਡੀ ਘਰੋ ਘਰੀ ਪਹੁੰਚਾਈਏ ਇੱਦਾਂ ਦੀਆਂ ਭੈਣਾਂ ਇੱਦਾਂ ਦੇ ਭਰਾ ਤੜਫ ਰਹੇ ਨੇ ਤੁਸੀਂ ਦੇਖੋ ਜਤਿੰਦਰ ਵਰਮਾ ਜੀ ਨੂੰ ਜਦੋਂ ਲੈ ਕੇ ਆਏ ਤਾਂ ਕਿਸੇ ਨੇ ਸੋਚਿਆ ਸੀ ਵੀ ਇਹਨਾਂ ਦੀ ਭੈਣ ਇੱਦਾਂ ਰਹਿੰਦੀ ਹੋਊਗੀ ਜਾਂ ਇਹਨਾਂ ਦਾ ਭਰਾ ਇੱਦਾਂ ਵੇਟ ਕਰਦਾ ਹੋਊਗਾ ਸਭ ਨੂੰ ਇੱਦਾਂ ਹੁੰਦਾ ਵੀ ਇਹਨਾਂ ਦਾ ਤਾਂ ਕੋਈ ਨਹੀਂ ਹੈਗਾ ਜੀ
ਬਾਕੀ ਕੋਈ ਵੀ ਭੈਣੇ ਤੁਸੀਂ ਕੋਈ ਗੱਲ ਬੋਲਣਾ ਚਾਹੁੰਦੇ ਤਾਂ ਤੁਸੀਂ ਬੋਲ ਸਕਦੇ ਹੋ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਇੱਦਾਂ ਦੇ ਬੱਚਿਆਂ ਨੂੰ ਭਰਾਵਾਂ ਨੂੰ ਭੈਣਾਂ ਨੂੰ ਫੜਦੇ ਨੇ ਨਜਾਇਜ਼ ਖਾਤੇ 'ਚ ਲੈ ਕੇ ਜਾਂਦੇ, ਇਹ ਕੁਛ ਕਰਨਾ ਬੰਦ ਕਰੋ। ਅਸੀਂ ਆਵਾਜ਼ ਇਸ ਕਰਕੇ ਨਹੀਂ ਚੱਕੀ, ਅਸੀਂ ਆਏ ਤਾਂ ਬੜੇ ਜ਼ੋਰ ਸ਼ੋਰ ਨਾਲ, ਅਸੀਂ ਇਹ ਸਿਰਫ ਸਰਪੰਚਾਂ ਨੇ ਰੋਏ ਆ ਸਾਡੇ ਸਾਹਮਣੇ ਹੱਥ ਜੋੜੇ ਆ, ਅਸੀਂ ਤਾਂ ਕੋਂਪਰੋਮਾਈਜ਼ ਕੀਤਾ, ਨਹੀਂ ਤਾਂ ਮੇਰੇ ਵੱਲੋਂ ਮੈਂ ਹਥਿਆਰ ਨਹੀਂ ਸੀ ਸੁੱਟਣੇ, ਮੈਂ ਬਹੁਤ ਦੂਰ ਤੱਕ ਜਾਣਾ ਸੀਗਾ। ਜੀ ਬਿਲਕੁਲ, ਜਿੱਦਾਂ ਇਹਨੇ ਕੀਤਾ ਇਸ ਤੋਂ ਮਾੜਾ ਸਲੂਕ ਇਹਦਾ ਕਰਨਾ ਸੀ। ਮੈਂ ਤਾਂ ਹਲੇ ਵੀ ਕਹਿਣ ਦੀ ਇਹਨੂੰ ਇੱਕ ਘੰਟਾ ਮੈਨੂੰ ਦਿਓ ਵੀ ਅਸੀਂ ਇਹਨੂੰ ਮਿਲ ਲਈਏ, ਅਸੀਂ ਵੀ ਆਪਣੀ ਪੜਾਸ ਕਰ ਲਈਏ, ਹਲੇ ਸਾਡੇ ਅੰਦਰੋਂ ਸ਼ਾਂਤੀ ਨਹੀਂ ਸਾਨੂੰ ਆਈ ਹੈਗੀ ਜੋ ਇਹਨੇ ਕੀਤਾ ਆ। ਬਾਕੀ ਪਰਮਾਤਮਾ ਨੇ ਤਾਂ ਸਜ਼ਾ ਦੇਣੀ, ਸਾਡਾ ਇੱਥੇ ਖਤਮ ਹੋ ਗਿਆ, ਇਹਦੀ ਇੱਥੇ ਸ਼ੁਰੂਆਤ ਹੋਈ ਆ ਜੋ ਇਹਨੇ ਕੀਤਾ ਆ। ਜੀ ਬਿਲਕੁਲ, ਸਾਡਾ ਭਰਾ ਸਾਨੂੰ ਮਿਲ ਗਿਆ, ਸਾਡੇ ਲਈ ਬਹੁਤ ਖੁਸ਼ ਆ ਇਹ, ਬਹੁਤ ਖੁਸ਼, ਅਸੀਂ ਬੜੇ ਖੁਸ਼ ਆ। ਬਸ ਇਸ ਕਰਕੇ ਅਸੀਂ ਥੋੜਾ ਨਾ ਚੁੱਪ ਕਰ ਗਏ ਵੀ ਇਹ ਸਰਪੰਚਾ ਕਰਕੇ ਵੀਰ ਜੀ ਉਹਨਾਂ ਨੂੰ ਛੁਡਾ ਸਕੇ, ਤਾਂ ਪਿੰਡ ਚੋਂ ਇਹ ਬਾਹਰ ਆਇਆ ਆ। ਜੀ ਬਿਲਕੁਲ, ਤਾਂ ਅਸੀਂ ਚੁੱਪ ਕਰਕੇ ਇੱਥੇ ਅਸੀਂ ਆਹ ਫੈਸਲਾ ਲਿੱਤਾ, ਨਹੀਂ ਤਾਂ ਫੈਸਲਾ ਕਰਨਾ ਸਾਡੇ ਬਸ ਦੀ ਗੱਲ ਨਹੀਂ ਸੀਗੀ, ਅਸੀਂ ਫੈਸਲਾ ਕਰੀਏ, ਫੈਸਲਾ ਕਰਨ ਆਏ ਨਹੀਂ ਸੀ ਅਸੀਂ। ਜੀ ਬਿਲਕੁਲ, ਮੈਂ ਫੈਸਲਾ ਕਰਨ ਨਹੀਂ ਸੀ ਆਈ, ਜੇ ਇਹੀ ਕੰਮ ਕਰਨਾ ਸੀ ਫਿਰ ਮੈਂ ਇੱਥੇ ਬੈਠੀ ਨੇ ਕਰਾ ਦੇਣਾ ਸੀਗਾ, ਇਹ ਕੰਮ ਇੱਥੇ ਬੈਠੀ ਹੋ ਸਕਦੀ, ਫਿਰ ਮੇਰੇ ਆਉਣ ਦੀ ਲੋੜ ਨਹੀਂ ਸੀਗੀ। ਜੀ, ਦਰਅਸਲ ਇੱਥੇ ਪੰਚਾਇਤ ਦਾ ਜਿਹੜਾ ਰਹਿਮਦਿਲੀ ਆ ਨਾ ਜੀ, ਪੰਚਾਇਤ ਨੇ ਬਹੁਤ ਵਧੀਆ ਰੋਲ ਅਦਾ ਕੀਤਾ। ਹਾਂਜੀ, ਬਹੁਤ ਕੋਆਪਰੇਟ ਕੀਤਾ ਉਹਨਾਂ ਨੇ। ਇੱਕ ਦੇਖੋ, ਦਰਅਸਲ ਜਿਹੜਾ ਉਹ ਵੀਰ ਆ ਉਹਨੇ ਜੁਰਮ ਤਾਂ ਕੀਤਾ, ਉਹ ਇੱਥੇ ਖੜਾ ਹੋਊਗਾ ਵੀਰ, ਮਾੜਾ ਬੁਲਾਇਓ ਉਹਨੂੰ। ਉਹਨੇ ਦਰਅਸਲ ਨਾ ਜਿਹੜਾ ਜੁਰਮ ਕੀਤਾ ਜੀ, ਉਹ ਸਾਰਿਆਂ ਨੂੰ ਇਹ ਹੋਇਆ ਵੀਰਾਂ ਨੂੰ ਵੀ ਉਹਦਾ ਵੀ ਪਰਿਵਾਰ ਆ ਜਿਹੜੇ ਬੱਚੇ ਨੇ ਨਾ ਖਰਾਬ ਕਰੀ, ਦਰਅਸਲ ਇਹ ਪਰਿਵਾਰ ਦਾ ਡਿਸੀਜਨ ਆ। ਬਾਕੀ ਤੁਸੀਂ ਸਾਰੀ ਵੀਡੀਓ ਦੇਖੀ ਆ, ਅਸੀਂ ਤਾਂ ਦੋਨੇ ਪਰਿਵਾਰਾਂ ਦੇ ਛੱਡਤੀ ਸੀ ਜੀ, ਅਸੀਂ ਤਾਂ ਬਾਅਦ 'ਚੋਂ ਜਦੋਂ ਨਿਬੜ ਗਈ ਉਦੋਂ ਇਹਨਾਂ 'ਚ ਦਖਲਅੰਦਾਜ਼ੀ ਦਿੱਤੀ ਆ ਜੀ। ਬਾਕੀ ਇਹਨਾਂ ਦੋਨਾਂ ਦੀ, ਕਿਉਂਕਿ ਦੇਖੋ ਪੰਚਾਇਤਾਂ ਹੁੰਦੀਆਂ ਨੇ ਰੱਬ ਵਰਗੀਆਂ ਜੀ, ਇਹਨਾਂ ਦੀ ਵੀ ਕਿਸੇ ਹੱਦ ਤੱਕ ਮੰਨਣੀ ਪੈ ਜਾਂਦੀ ਆ ਜੀ, ਹੈ ਨਾ। ਇਹ ਉਹ ਬੰਦਾ ਜਿਹੜਾ ਵੀਰ ਇਹਦੇ 'ਤੇ ਤਸ਼ੱਦਦ ਕਰਦਾ ਸੀਗਾ, ਕੁਛ ਇਹਨਾਂ ਦੀਆਂ ਜਿਹੜੀਆਂ ਗਲਤੀਆਂ ਤੁਸੀਂ ਦੇਖੀਆਂ ਨੇ। ਬਾਕੀ ਸਰਪੰਚ ਸਾਹਿਬ ਤੁਸੀਂ ਕੋਈ ਗੱਲ ਜੇ ਕਿਸੇ ਨੇ ਬੋਲਣੇ ਦੱਸੋ ਜੀ, ਠੀਕ ਹੈ ਜੀ। ਕੋਈ ਸਾਡੇ ਤੋਂ ਕੋਈ ਹੈ ਨਾ ਗਲਤ ਸ਼ਬਦ ਬੋਲਿਆ ਗਿਆ ਹੋਵੇ ਭੈਣੇ ਕਿਸੇ ਦੀ ਵੀ ਸ਼ਾਨ ਦੇ ਖਿਲਾਫ, ਤਾਂ ਮਾਫੀ ਦਿਓ। ਨਹੀਂ ਤੁਹਾਡਾ ਭੈਣੇ ਗੁੱਸਾ ਜਾਇਜ਼ ਆ, ਤੁਹਾਡਾ ਤਾਂ ਗੁੱਸਾ ਜਾਇਜ਼ ਆ। ਮੈਂ ਦੋ ਲਾ ਸਕਦੀ ਸੀ, ਮੈਂ ਆਈ ਲਾਣੀ ਸੀਗੀ, ਸਿਰਫ ਜਿਹੜਾ ਤੁਸੀਂ ਇੰਨੇ ਬੈਠੇ ਸੀ ਨਾ ਮੇਰੇ ਤੋਂ ਵੱਡੇ ਬੈਠੇ ਸੀ, ਉਹਨਾਂ ਕਰਕੇ ਮੈਂ ਚੁੱਪ ਕਰ ਗਈ, ਤੇ ਮੈਂ ਬਹੁਤ ਕੁਝ ਕਰਨਾ ਸੀ। ਬਿਲਕੁਲ, ਤੁਹਾਡਾ ਤਾਂ ਗੁੱਸਾ ਭੈਣੇ 100% ਜਾਇਜ਼ ਆ ਜੀ, ਕਿਉਂਕਿ ਇੰਨਾ ਤਸ਼ੱਦਦ ਤੇ ਇਸ ਵੀਰ ਤੇ ਹੋਇਆ। ਤੁਸੀਂ ਅੱਜ ਵੀ ਸਾਡੀ ਨਗਰ ਦੀ ਗੱਲ ਮੰਨ ਲਈ, ਇਹਨਾਂ ਨੇ ਦੁੱਪਰ ਦੀ ਕੀ ਹੋਰ ਰਹਿਮਦਿਲੀ ਹੋ ਸਕਦੀ ਹੈ। ਔਰ ਅਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਪਟਿਆਲੇ ਲਚਕਾਣੀ ਪਿੰਡ 'ਚ ਖੜੇ ਹਾਂ ਜੀ, ਕਿਤੇ ਕੋਈ ਇੱਦਾਂ ਦਾ ਵੀਰ ਆ, ਵਹਿ ਤਾਂ ਕੋਈ ਹੋਵੇ ਹੀ ਨਾ ਇੱਦਾਂ ਦਾ ਵੀਰ ਜਿਹਨੂੰ ਸੁਸਾਇਟੀ ਦੀ ਲੋੜ ਪਵੇ ਜਾਂ ਇੱਦਾਂ ਰੂਪਾਂ ਦੇ ਵਿੱਚ ਖੜਨ ਦੀ ਲੋੜ ਪਵੇ। ਸੱਚੇ ਪਾਤਸ਼ਾਹ ਵਾਹਿਗੁਰੂ ਸਾਰਿਆਂ 'ਤੇ ਕਿਰਪਾ ਕਰੇ, ਜੇਕਰ ਕੋਈ ਹੈਗਾ ਆਪਾਂ ਰਲ ਮਿਲ ਕੇ ਸਾਰੇ ਪਿੰਡ ਦੀਆਂ ਪੰਚਾਇਤਾਂ ਅੱਗੇ ਸਾਡੀ ਇਹੀ ਬੇਨਤੀ ਆ ਔਰ ਪ੍ਰਸ਼ਾਸਨ ਅੱਗੇ ਵੀ ਆਪਾਂ ਥੋੜ੍ਹਾ ਜਿਹਾ ਇਸ ਚੀਜ਼ 'ਤੇ ਧਿਆਨ ਦਈਏ, ਰਲ ਮਿਲ ਕੇ ਇਸ ਚੀਜ਼ ਦਾ ਹੱਲ ਕਰੀਏ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਜਤਿੰਦਰ ਵਰਮਾ ਜੀ, ਹਾਂਜੀ ਹਾਂਜੀ। ਔਰ ਜਿੰਨਾ ਚਿਰ ਜਤਿੰਦਰ ਵਰਮਾ ਦਾ ਇਲਾਜ ਨਹੀਂ ਹੁੰਦਾ ਸਾਡੇ ਕੋਲ ਆ ਜੀ ਇਹ ਵੀਰ, ਇਲਾਜ ਕਰੀਏ ਪਹਿਲਾਂ ਇਸ ਵੀਰ ਦਾ, ਠੀਕ ਆ ਵੀਰ? ਹਾਂਜੀ ਹਾਂਜੀ ਹਾਂਜੀ, ਇਲਾਜ ਕਰੋ। ਹਾਂਜੀ ਹਾਂਜੀ, ਹਜੇ ਵੀ ਮਸਤ ਆ ਜੀ ਪੂਰਾ, ਠੀਕ ਹੈ ਜੀ। ਹਾਂਜੀ ਵੀਰਾ ਜੀ, ਬਿਲਕੁਲ ਜੀ ਬਿਲਕੁਲ ਜੀ, ਠੀਕ ਹੈ ਜੀ। ਬਹੁਤ ਸ਼ੁਕਰਾਨਾ ਜੀ, ਬਹੁਤ ਸ਼ੁਕਰਾਨਾ। ਸੱਚੇ ਪਾਤਸ਼ਾਹ ਵਾਹਿਗੁਰੂ ਸਾਰਿਆਂ ਦੇ ਸਿਰ 'ਤੇ ਮਿਹਰ ਪ੍ਰਾਪਤ ਰੱਖੇ।